और भी थोड़ा जिन्होंने लिया गया तय करके माशाल्लाह बुझाने नहीं। समान का व्यू चेक करो, सामने फसलों का व्यू चेक करो, कितना खूबसूरत है। सारी है कि सालन ते सालन गाशे की चीज का पकान लगे आलू पाला धूप काफी निकली हुई है उन्होंने वैसे फोतकी ते जाना आ गया उन्होंने 2 बजे तकरीबन जनाजा सीगा लेकिन हुण उन्हें निकले ने गए ते मैनूं कह गए नसन तू क्यों व्लॉग बना लवे ना मेरे आंदे तक ओही बड़ा है हालांकि दुकान भी बाहर लानी है लेकिन उन्होंने कहा अगर तू दुकान ला ली तो फिर दुकान से मसरूफ रहना है अपना पहले जाना विलाग तू बना ला जी किए क्योंकि मेरा यकीन ना अज दिल नहीं कर रहा धुप से इतने बैठे रहे सुस्ती सुस्ती जी जारी आएगी तो बाकी अबूर जड़े ने आ जाते हैं कुछ टाइम से फिर जो दुकान ही बाहर लावे माशाल्लाह अज ताज़िया ताज़िया जो सब्जियां आई सी फ्रैश फ्रैश 4 छापर गाजर के 1 मिर्चा छापर गोभी बाकी किसी गाहक ने लैनी है ना सब्जी तो इतों गर्म ही आके लै लेंदा है चलो कोई ना बाकी कुछ कर दी थोड़ी बहुत साफ सफाई हैगी देखने आगे उस तो बाद अगर और कोई काम है तो इन शाला तला करने आगे उदो माशाला जी आयशा जी इधर पका रही है सालन तय सालन आयशा की चीज़ का पकान लगे आलू पालक अज पकेगा क्योंकि पालक माशाल्लाह फ्रैश फ्रैश आई हैगी आलू ही फ्रैश ने गए अंदर जो पैन त्रोड़िया च बड़े मज़ेदार यकीन कर जो करारे करारे आलू ने गए वैसे आयशा अज तो बनाने से पकौड़े बड़े दिन हो गए पकौड़े नहीं बनाए आने हालांकि मौसम ठंडा ही बनया रहे उदो तो मसरूफा से लेकिन अभी बड़ा दिल कर रहा है पकौड़िया चलो कोई ना हूँ रोटी सालन पक गया सैकंड टाइम इन शाला तला जाना पकौड़े बना लवेंगे बाकी गाहक साढ़े घर आए हुए ने हाँ की लेना दुआ मल्टे बस और कोई चीज़ नहीं ओके हो गया माल्टे इधर पै सी आ पै उन्हें पली के चलो शुक्र है बाकी इतने अंदर कंडा वगैरह पे बाद अबू जान आते हैं ना तो इन्होंने बाहर कड़ने आ गए ऐला माशाल्लाह माल्टे पली में खोली इन बड़े वी आई पी माल्टे से चुक चुक उन्होंने कुछ दिते ने बाकी खावन वाले ने गए तू कोई लै चलना उत्थे बह के खाने आगे मजे करने माल्टे तू कड़ लेने गए इतने बहने गए माशाल्लाह सूरज जी सामने लगे हुए है बड़ी वी आई पी दो कड़कनी निकली दिल कर रहा है बंदा इतने बैठा रहे क्योंकि रात को तुम्हें पता कितनी ज़्यादा ठंड बन गई थी जो बारिश आई हैगी तो उदो स्नैन और जो ना उधर खेलन लगे हुए ने करेना वगैरह ना ए लैने गए चाचू याद हो रहा कौमी तबू गया से ना तो वो इन्होंने वास्ते लैके आए आएंगे तो उदो आयशा जी भी अद सालन बाद पकाई खड़ी है अगे वो डकरे वगैरह पा रहे थे डकरे असं कहते हूं जे कट के सब्जी रखी दी है साड़ी पंजाबी असल जबान जी थोड़ी जोर पर अजीब जी लगती है बाकी माशाल्लाह कुछ टाइम सालन तैयार हो जाए क्या पानी हूँ पाना हूँ पानी पवेगा उस बाद तैयार हो जाए चलो ठीक है मैं तो इतने बह के मजे करा अलहमदुल्ला बह के इतने माल्टे खाधे कि बड़ा मजा आया हाले तक मैं तकरीबन 10-15 मिनट बैठा रहा है दिल ही नहीं कर रहा यार दिल करता पर धुप से बैठे रहिए क्योंकि बड़ी मज़ेदार धुप निकली हुई हैगी लेकिन काम भी करने ने ना काम तो लाजमी ने गे जे करन वाले ने गे तो तुम दस देव कि अम्मी तब्बू जैसे इतों गए ने गए उदो फौतकी तो जाते हुए इतों पैसे लै गए ने गए तकरीबन उन्होंने बनता सगा 25,000 रुपये लेकिन 20,000 रुपये उन्होंने जरा दे देने गए समान का बाकी इंशाला तला 5,000 रह जाने वो भी दे देवे सैलरी के कोशिश करा इंशाला तला सैलरी के असी कोई समान जोड़ा है लै आइए इकट्ठा ही नगदा ने लैना है उधारा समान नहीं लैना उधार की तो हम तौबा कर ली अगे अबू जान आलूआ तो ही कह रहे थे आलूआ के पैसे नहीं लै रहे हैं लेकिन इंशाला तला उनका भी कुछ ना कुछ हल जाए ना लाजमी करने आगे कि वैसे ना जेडे आलू ने गए अद्धे अंदर ठीक नहीं लग रहे अजीब जहा लगता है आलू बंदा चक के ना स्टोर रूम में रखे हुए ना लेकिन स्टोर रूम की अंदर साफ सफाई बहुत ज्यादा होने वाली हैगी अंदर लकड़ा वगैरह पईया ने बिस्तरे वगैरह भी अंदर ही ऐसे रखे होने सारे देखने अंदर कोई सैटिंग वगैरह अगर आँगी तो आलूआ की होने ना पहले सैटिंग कर लें क्योंकि अबू जान ही कह रहे थे इतने अंदर ठीक नहीं लग रहे इन्होंने किसी सेफ जगह पर रखिए जिते इन्होंने त्रोड़े चु कट भी देवी तो स्टोर रूम जोड़ा है इन वास्ते नंबर 1 जगह हैगी बाकी स्टोर रूम की कुछ यह हालत हैगी आप देख सकते हो इनके अंदर लकड़ा वगैरह भी पईया ने अगर लकड़ा एक सैड से चढ़ती जावन तो जिते मंजा पै मंजा वो दूसरे कमरे से रखनी बल्कि उधर भी अंदर ना मंजे 2 पहले ही पै हुए नेगे तो उन्होंने जी सोता रख लेने बाकी मंजी जी बाहर कड़ लेने क्योंकि बाहर वास्ते यह 2 मंजिया ने एक छोटी हैगी एक है वाली लेकिन ना यह भी एक हो जाएगी फिर सुकून जो है साड़ी फैमिली तुम्हें पता काफ़ी वही हैगी
ਅੰਦਰ ਬੈਠ ਸਕਦੇ ਹਾਂ ਕਿਤੇ ਜਿਹੜੀ ਸੋਤਾਂ ਵਗੈਰਾ ਉਹਦੇ ਅੰਦਰ ਹੋ ਜਾਣਗੇ ਇੱਥੇ ਅੰਦਰ ਆਲੂ ਵੀ ਰੱਖੀ ਜਾਵਣਗੇ ਜਿਹੜੇ ਦੁਕਾਨ 'ਚ ਐਵੇਂ ਖਿਲਦੇ ਪੈ ਅਜੀਬ ਜਿਹੇ ਲੱਗ ਰਹੇ ਨੇਗੇ ਬਾਕੀ ਦੇਖੋ ਜੀ ਮਾਸ਼ਾਅੱਲਾ ਅਸਮਾਨ ਹੈ ਬੱਦਲ ਜਿਹੜੇ ਨਾ ਕਿੰਨੇ ਪਿਆਰੇ ਲੱਗ ਰਹੇ ਨੇਗੇ ਅਤੇ ਸੂਰਜ ਹੀ ਅੱਜ ਜਿਹੜਾ ਨਾ ਫੁੱਲ ਨਿਕਲਿਆ ਹੋਇਆ ਹੈਗਾ ਗਰਮੀਆਂ ਵਾਕੋ ਅਤੇ ਬਾਕੀ ਇਹ ਆਪਣਾ ਕੰਮ ਹੈ ਪਹਿਲੇ ਨਿਪਟਾਉਂਦੇ ਹਾਂਗੇ ਉਸ ਤੋਂ ਬਾਅਦ ਇਨਸ਼ਾਅੱਲਾ ਤਾਲਾ ਦੇਖ ਰਹੇ ਹਾਂ ਦੇਖੋ ਤੁਹਾਨੂੰ ਇਤਨਾ ਪਿਆਰਾ ਵਿਊ ਦਿਖਾਉਣ ਦਾ ਕਿੱਥੇ ਮੈਨੂੰ ਚੜ੍ਹਨਾ ਪਿਆ ਧੁੱਪ 'ਤੇ ਚਿਪਕ ਕੇ ਖੜਾ ਰਿਹਾ ਹੈਗਾ ਜਿਹੜੇ ਨਾ ਉਦੋਂ ਦੇਖਣੇ ਅਗਰ ਕੋਈ ਚੀਜ਼ ਨਹੀਂ ਨਾ ਪਈ ਤਾਂ ਪਹਿਲੇ ਬਿਸਤਰੇ ਜਿਹੜੇ ਨੇ ਇੱਧਰ ਰੱਖਣੇ ਆ ਬਸ ਆ ਬੈੱਡ ਸ਼ੀਟ ਇਹਨਾਂ ਦੇ ਵਿਛਲੀ ਉੱਪਰਲੀ ਸਾਈਡ 'ਤੇ ਜਿਹੜੇ ਨਾ ਉੱਥੇ ਬਿਸਤਰੇ ਰੱਖਣੇ ਆ ਇੱਥੇ ਬਿਸਤਰੇ ਰੱਖੇ ਜਾਵਣਗੇ ਅਤੇ ਇਹ ਓਰਲੀ ਮੰਜੀ ਇੱਧਰ ਜ਼ਿਆਦਾਤਰ ਅਸੀਂ ਸਮਾਨ ਸੌਂਦੇ ਵਗੈਰਾ ਵੀ ਨਹੀਂ ਆਵਾਂਗੇ ਇੱਧੇ ਉਹ ਹਾਲੇ ਤੱਕ ਸਾਡੇ ਕੋਲ ਮੰਜੇ ਪੈਣ ਨੂੰ ਨਾਵਣ ਵਾਲੇ ਇਹ ਵੀ ਇਨਸ਼ਾਅੱਲਾ ਤਾਲਾ ਜਿਹੜੇ ਨਾ ਮੰਗਵਾਉਣੇ ਨੇਗੇ ਇਹਦੇ ਬਾਅਦ ਮੰਗਵਾਵਾਂਗੇ ਆਪਣਾ ਕਰਨ ਵਾਲਾ ਕੰਮ ਹੈ ਉਹ ਤਾਂ ਕਰੀਏ ਨਾ ਪਹਿਲੇ ਅੰਦਰੋਂ ਆ ਜਿਹੜੇ ਹੈਗੇ ਸੋਤਾਂ ਵਗੈਰਾ ਉੱਧਰ ਲੈ ਚੱਲਣੇ ਆ ਚੱਲ ਕੇ ਉੱਧਰ ਰੱਖਣਾ ਆ ਗਿਆ ਮੈਂ ਇੱਥੇ ਜਿਹੜੇ ਨੇ ਜੋੜ ਕੇ ਸੋਤਾਂ ਰੱਖ ਦਿੰਦੇ ਜਿਹੜੀਆਂ ਉੱਧਰ ਪਈਆਂ ਨੇ ਅਤੇ ਸੋਤਾਂ ਜੀ ਇਸ ਕਮਰੇ 'ਚ ਲਿਆ ਕੇ ਰੱਖਤੀਆਂ ਬਾਕੀ ਨਾ ਉਹਦੇ ਅੰਦਰ ਕਾਫੀ ਵਿਹਲਾ ਵਿਹਲਾ ਜਿਹਾ ਸਟੋਰ ਰੂਮ ਲੱਗ ਰਿਹਾ ਹੈਗਾ ਅਤੇ ਜਿਹੜੀਆਂ ਲੱਕੜਾਂ ਨੇ ਤਾਂ ਇਸ ਨੁੱਕਰ 'ਤੇ ਇਕੱਠੀਆਂ ਕਰਕੇ ਰੱਖਦੇ ਨੇ ਬਾਕੀ ਮੰਜਾ ਜਾਂ ਬਾਹਰ ਕੱਢਣੇ ਆਗੇ ਬਾਕੀ ਇਹ ਚੀਜ਼ਾਂ ਪਈਆਂ ਨੇ ਵੀ ਬਾਹਰ ਕੱਢ ਲੈਂਦੇ ਆਗੇ ਔਰ ਪਾਣੀ ਵਾਲਾ ਕੈਨ ਜਿਹੜਾ ਅਸੀਂ ਉੱਥੇ ਰੱਖ ਪਰ ਇਹਨੂੰ ਦੋ ਦੇ ਵੀ ਗਿਆ ਇਸ਼ਾ ਉੱਤੋਂ ਭਾਈ ਸਾਹਿਬ ਅੰਦਰੋਂ ਨਾ ਸਮਝ ਲਓ ਕਿ ਸਟੋਰ ਰੂਮ ਦੀ ਇੱਕ ਤਰ੍ਹਾਂ ਸਫਾਈ ਹੋ ਗਈ ਹੈਗੀ ਸਾਰੀ ਚੀਜ਼ਾਂ ਤੋਂ ਦੂਸਰੀਆਂ ਨਿਕਲ ਗਈਆਂ ਬਸ ਹੁਣ ਲੱਕੜਾਂ ਇੱਥੇ ਪਈਆਂ ਨੇਗੀਆਂ ਅਤੇ ਲੱਕੜਾਂ ਦਾ ਮੈਂ ਕੀ ਹੱਲ ਕਰਨ ਲੱਗਿਆ ਇਸ ਜਗ੍ਹਾ ਤੋਂ ਪਹਿਲੇ ਦਿਲ ਨਾਲ ਝਾੜੂ ਅਤੇ ਇੱਥੇ ਲੱਕੜਾਂ ਜਾਂ ਤਰਤੀਬ ਨਾਲ ਅੱਛੀ ਤਰ੍ਹਾਂ ਜੋੜ ਕੇ ਰੱਖ ਦੇਣਾ ਥੋੜ੍ਹੀ ਜਗ੍ਹਾ ਜੁੜ ਜਾਣੀਆਂ ਨੇਗੀਆਂ ਬਾਕੀ ਜਗ੍ਹਾ ਹੀ ਉੱਥੇ ਝਾੜੂ ਮਾਰ ਕੇ ਬਾਅਦ ਇੱਥੇ ਫਿਰ ਇਨਸ਼ਾਅੱਲਾ ਤਾਲਾ ਉੱਥੇ ਆਲੂ ਜਿਹੜੇ ਨਾ ਪਲਟ ਲੈਂਦੇ ਕਿਉਂਕਿ ਆਲੂਆਂ ਨੇ ਹਵਾ ਲਵਾਉਣੀ ਲਾਜ਼ਮੀ ਹੈਗੀ ਅਗਰ ਇਸ ਤਰ੍ਹਾਂ ਨਾਲ ਨਾਲ ਪੈ ਰਹੇ ਤਾਂ ਆਲੂ ਖਰਾਬ ਹੋਣੇ ਸ਼ੁਰੂ ਹੋ ਜਾਣੇ ਨੇਗੇ ਹੁਣ ਤਾਂ ਨਹੀਂ ਹੁੰਦੇ ਲੇਕਿਨ ਮਹੀਨੇ ਡੇਢ ਮਹੀਨੇ 'ਤੇ ਖਰਾਬ ਹੋਣੇ ਸ਼ੁਰੂ ਹੋ ਜਾਣਗੇ ਉਸ ਨੂੰ ਪਹਿਲੇ ਆਪਾਂ ਜਿਹੜਾ ਉਹਦਾ ਹੱਲ ਕਰ ਲੈਂਦੇ ਇੱਥੇ ਉਹਨੂੰ ਹਵਾ ਵਗੈਰਾ ਲੱਗਦੀ ਰਹੇਗੀ ਗਰਮੀਆਂ 'ਚ ਇਹ ਖੋਲ੍ਹ ਦੇਵਾਂਗੇ ਨਾ ਵਿੰਡੋ ਜਿਹੜੀ ਬਣਾਈ ਸੀ ਇਹ ਗਰਮੀਆਂ 'ਚ ਹਵਾ ਲੱਗੀ ਕਰੇਗੀ ਵੀ ਆਈ ਪੀ ਆਲੂ ਰਵਣਗੇ ਇੱਥੇ ਖਰਾਬ ਨਹੀਂ ਹੁੰਦੇ ਨੇਗੇ ਬਾਕੀ ਅਸੀਂ ਮੈਂ ਸਾਰੀ ਚੀਜ਼ਾਂ ਥੱਲੋਂ ਚੱਕ ਰਿਹਾ ਸੀ ਇੱਥੇ ਆ ਪਰਚੀਆਂ ਵਾਲਾ ਛਾਪਰ ਪਿਆ ਸੀ ਅੱਬੂ ਜਾਨ ਦੁਕਾਨ ਦੀ ਖਾਤੇ ਵਾਲੀ ਸਾਰੀਆਂ ਪਰਚੀਆਂ ਨੇਗੀ ਜੇ ਮੰਡੀ ਵਾਲੇ ਦੇ ਜਾਂਦੇ ਹੁੰਦੇ ਸੀਗੇ ਜਿਵੇਂ ਕਿ ਡੇਲੀ ਸਮਾਨ ਆਉਂਦਾ ਸੀ ਇਹਨਾਂ ਹੀ ਤਕਰੀਬਨ ਮੈਂ 10,000 ਰੁਪਏ ਦਾ ਫਰਕ ਕੱਢਿਆ ਸੀ ਇੱਕ ਵਾਰੀ ਬਾਕੀ ਕੁਛ ਪਰਚੀਆਂ ਰਹਿੰਦੀਆਂ ਸੀਗੀਆਂ ਇਹਨਾਂ ਦਾ ਮੈਂ ਹਾਲੇ ਤੱਕ ਨਾ ਜਦੋਂ ਹੁਣ ਵਿਹਲਾ ਹੋਇਆ ਇਨਸ਼ਾਅੱਲਾ ਤਾਲਾ ਹਿਸਾਬ ਕਰਕੇ ਤਾਂ ਇਹਨਾਂ ਜਿਤਨਿਆਂ ਦਾ ਫਿਰ ਫਰਕ ਨਿਕਲਿਆ ਉਹ ਆੜਤੀਆਂ ਨੂੰ ਕਹਾਂਗੇ ਕਿ ਤੁਹਾਡੇ ਆਧੀ ਪਰਚੀਆਂ ਬਣੀਆਂ ਹੋਈਆਂ ਸਮਝ ਲਓ ਕਿ ਜਮਾਂ ਜ਼ਰਾ ਦੇ ਵਿੱਚ ਨਾ ਥੋੜ੍ਹੀ ਬਹੁਤੀ ਰੱਦਾ ਬੱਦੀ ਹੋ ਜਾਂਦੀ ਹੈਗੀ ਪਹਿਲੇ ਜੀ ਇਸ ਜਗ੍ਹਾ ਸਫਾਈ ਕਰ ਲੈਂਦੇ ਹਾਂ ਕਿਉਂਕਿ ਇੱਥੇ ਪਹਿਲੇ ਲੱਕੜਾਂ ਜੋੜਨੀਆਂ ਨੇ ਨਾ ਬਾਕੀ ਲੱਕੜਾਂ ਜਿਹੜੀਆਂ ਸਾਰੀਆਂ ਇੱਕ ਸਾਈਡ 'ਤੇ ਜੋੜਤੀਆਂ ਨੇਗੀਆਂ ਥੱਲੇ ਕਚਰਾ ਵਗੈਰਾ ਹੈਗਾ ਝਾੜੂ ਲਾ ਲੈਂਦੇ ਹੈਗੇ ਅਤੇ ਇਸ ਜਗ੍ਹਾ 'ਤੇ ਆਲੂ ਜਿਹੜੇ ਪਲਟ ਦੇਵਾਂਗੇ ਤਾਂ ਉਦੋਂ ਨਾ ਇਹ ਨਿਕਲੀ ਹੈਗੀ ਮੁੱਢੀ ਇਨਸ਼ਾਅੱਲਾ ਤਾਲਾ ਨਾ ਇਸ ਕੁਰਬਾਨੀ 'ਤੇ ਇਹਦੇ 'ਤੇ ਜਾਨਵਰ ਕਰਨਾ ਹੈਗਾ ਲੇਕਿਨ ਇਹਦੇ 'ਤੇ ਨਾ ਚੂਨਾ ਵਗੈਰਾ ਲੱਗਿਆ ਹੋਇਆ ਹੈਗਾ ਜਦੋਂ ਕੁਰਬਾਨੀ ਨਜ਼ਦੀਕ ਹੋਏ ਨਾ ਫਿਰ ਇਨਸ਼ਾਅੱਲਾ ਤਾਲਾ ਇਤਨੀ ਤੋਂ ਕਟਵਾ ਦੇਵਾਂਗੇ ਦੂਸਰਿਆਂ ਕੋਲ ਜਾ ਕੇ ਦਰਖਾਨਾ ਕੋਲ ਜਾਂ ਆਰੇ ਵਾਲਿਆਂ ਕੋਲ ਲੈ ਜਾਵਾਂਗੇ ਉਹ ਦਰਖਾਨ ਹੁੰਦੇ ਨੇ ਉਹਨਾਂ ਕੋਲ ਨਾ ਇਹਨੂੰ ਕਟਵਾ ਕੇ ਆਵਾਂਗੇ ਤਕਰੀਬਨ 20-30 ਰੁਪਏ ਲਵਣਗੇ ਮੁੱਢੀ ਜਿਹੜੀ ਨਾ ਇਹਦੀ ਸ਼ੇਪ ਬੜੀ VIP ਬਣ ਜਾਵੇਗੀ ਮਾਸ਼ਾਅੱਲਾ ਕਿੱਕਰ ਦੀ ਲੱਕੜ ਹੈ ਤਾਂ ਬੜੀ VIP ਹੈਗੀ ਬਾਕੀ ਆ ਝਾੜੂ ਨੂੰ ਕੱਢਣੇ ਆ ਬਾਹਰ ਫਿਰ ਕਚਰਾ ਅਤੇ ਇੱਥੇ ਲਿਆ ਕੇ ਆਲੂ ਪਲਟਣੇ ਆ ਬਾਕੀ ਅੰਦਰੋਂ ਸਾਫ਼ ਸਫਾਈ ਹੋ ਗਈ ਹੈਗੀ ਬਸ ਹੁਣ ਨਾ ਉੱਧਰੋਂ ਜਾ ਕੇ ਆਲੂਆਂ ਤਰੋੜੇ ਚੱਕ ਲਿਆਉਣਾ ਆ ਗਿਆ ਡਾਇਰੈਕਟ ਹੀ ਪਲਟੀ ਜਾਵਾਂਗਾ ਇਸ ਜਗ੍ਹਾ 'ਤੇ ਹੁਣ ਜੀ ਫਿਰ ਇਹ ਚੱਕ ਕੇ ਲੈ ਚੱਲਣੇ ਉੱਧਰੋਂ ਬਣਦੇ ਨੇ ਤਕਰੀਬਨ 1, 2, 3, 4, 5, 6, 7 ਅਤੇ ਇੱਕ ਅਸੀਂ ਜਿਹੜਾ ਲਾ ਲਿਆ ਸੀ ਬਾਹਰ ਦੁਕਾਨ 'ਤੇ 8 ਤਰੋੜੇ ਨੇਗੇ ਅਤੇ ਬਾਕੀ ਇਹਨਾਂ 7 ਬਚੇ ਪੈਣੇ 7 ਪਲਟ ਲੈਣੇ ਤਕਰੀਬਨ ਨੇਗੇ ਕੋਈ 10-1 ਮਣ ਆਲੂ ਇਹ 10 ਮਣ ਜੇ ਸੇਵ ਕਰਕੇ ਰੱਖੀਏ ਤਾਂ ਇਹਨਾਂ 'ਚ ਮਾਸ਼ਾਅੱਲਾ ਅੱਛੀ ਖਾਸੀ ਬੱਚਤ ਆ ਜਾਣੀ ਚੱਕ ਕੇ ਲੈ ਚੱਲਣਾ ਆ ਗਿਆ ਮੈਂ ਉੱਧਰ ਹੁਣ ਫਿਰ ਬਾਕੀ ਠੀਕ ਹੈ ਲੈ ਚੱਲਣਾ ਸਟੋਰ ਰੂਮ ਮੈਂ ਚੱਲ ਕੇ ਇਹਨਾਂ ਨੂੰ ਪਲਟਣੇ ਹੁਣ ਫਿਰ ਇੱਥੇ ਥੱਲੇ ਹੀ ਆ ਮੈਂ ਫਰਸ਼ 'ਤੇ ਇਹਨੂੰ ਵੀ ਹੁਣ ਫਿਰ ਇੱਥੇ ਪਲਟ ਦਿੰਦੇ ਹਾਂ ਮਾਸ਼ਾਅੱਲਾ ਮਾਸ਼ਾਅੱਲਾ ਆਲੂ ਚੈੱਕ ਕਰੋ ਕਿੰਨਾ VIP ਹੈਗਾ ਇਹਦੇ ਇੰਨੇ ਇੰਨੇ ਮੋਟੇ ਮੋਟੇ ਆਲੂ ਨੇਗੇ ਮਿੱਟੀ ਨੇ ਇਹਨਾਂ ਨੂੰ ਕੁਛ ਨਹੀਂ ਹੁੰਦਾ ਥੱਲੇ ਗਿਰਨ ਦੀ ਮਿੱਟੀ ਬਾਕੀ ਬੜੇ VIP ਨੇਗੇ ਇਹਨਾਂ ਨੂੰ ਮੈਂ ਯਾਰ ਮੇਰੇ ਕੋਲ ਇੱਕ ਮਿਸਟੇਕ ਹੋ ਗਈ ਹੈਗੀ ਕਿ ਆਲੂ ਜਿਹੜੇ ਨੇ ਨਾ ਜਿਵੇਂ ਉਹ ਤੋਂ ਗਿਰੇ ਨੇਗੇ ਉਸ ਤਰ੍ਹਾਂ ਖਰਾਬ ਹੋ ਸਕਦੇ ਨੇਗੇ ਇੰਨੇ ਦਰਾੜਾਂ ਜਿਹੀਆਂ ਪੈ ਜਾਂਦੀਆਂ ਨੇਗੀਆਂ ਆਲੂ ਜਿਹੜੇ ਨਾ ਪਿਆਰ ਨਾਲ ਲਿਆ ਕੇ ਇੱਥੇ ਪਲਟਣਾ ਆ ਗਿਆ ਇਸ ਤਰ੍ਹਾਂ ਖਰਾਬ ਨਾ ਹੋ ਜਾਵਣ ਬਾਕੀ ਮਾਸ਼ਾਅੱਲਾ ਜਿਵੇਂ ਕਿ ਤੁਹਾਨੂੰ ਪਹਿਲੇ ਦਿਖਾਇਆ ਸਾਈਜ਼
ਕਾਫੀ ਵੱਡਾ ਹੈਗਾ ਆਲੂ ਦਾ ਬੜੇ ਅੱਛੇ ਆਲੂ ਨੇਗੇ ਚਿਪਸ ਪਕੌੜੇ ਖਾਣ ਖਾਸ ਤੌਰ 'ਤੇ ਅਸੀਂ ਲੈ ਇਸ ਵਾਸਤੇ ਨੇਗੇ ਕਿ ਚਿਪਸ ਪਕੌੜੇ ਬਣਾਉਣੇ ਮੈਂ ਗਰਮੀਆਂ 'ਚ ਆਲੂ 500 ਰੁਪਏ ਦੇ 5 ਕਿਲੋ ਆਉਂਦੇ ਨੇਗੇ ਅਤੇ ਹੁਣ ਅਸੀਂ ਲੈ ਕੇ ਰੱਖ ਲਈ ਸਮਾਨ ਸਾਨੂੰ 20-30 ਰੁਪਏ ਕਿਲੋ ਪੈਣੇ ਨੇ ਸਸਤੇ ਪੈ ਜਾਣੇ ਨੇਗੇ ਜੀ ਮਾਸ਼ਾਅੱਲਾ 7.5 ਰੋੜੇ ਜਿਹੜੇ ਅੰਦਰ ਆਲੂਆਂ ਦੇ ਪਲਟ ਲਏ ਨੇ ਲੇਕਿਨ ਨਾ ਇਹਨਾਂ 'ਚ ਕੁਛ ਆਲੂ ਖਰਾਬ ਨੇਗੇ ਮੈਂ ਸੋਚੀ ਖੜਾ ਸੀਗਾ ਨਹੀਂ ਨੇ ਵਿੱਚ ਖਰਾਬ ਇੱਥੇ ਮੈਂ ਕਾਫੀ ਦੇਖੇ ਨੇ ਵਿੱਚ ਖਰਾਬ ਆਲੂ ਹੋਏ ਪਏ ਨੇਗੇ ਜਿਹਨਾਂ ਵਿੱਚ ਛਾਂਟੀ ਕਰਕੇ ਸਾਫ਼ ਕਰਨੇ ਆ ਖਿਲਾਰਨੇ ਵੀ ਆ ਇਹਨਾਂ ਨੂੰ ਇਸ ਤਰ੍ਹਾਂ ਨਾ ਸਾਰਾ ਆਹ ਦੇਖੋ ਇਹਨਾਂ ਨੇ ਸਾਰੇ ਆਲੂ ਖਰਾਬ ਕਰ ਦੇਣੇ ਨੇਗੇ ਇਹ ਜਿਹੜੇ ਵੇਚਣ ਵਾਲੇ ਹੁੰਦੇ ਨੇ ਉਹ ਤਾਂ ਆਪਣੀ ਬੱਚਤ ਦੀ ਬਾਰੂ ਪਾ ਦਿੰਦੇ ਲੇਕਿਨ ਨਾ ਉਹਨਾਂ ਨੇ ਫਿਰ ਆਲੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜਿਹੜਾ ਕੋਈ ਇਹ ਦੁਕਾਨਦਾਰ ਸਮਝ ਲਓ ਸਾਡੀ ਤਰ੍ਹਾਂ ਰੱਖਦਾ ਹੈ ਨਾ ਉਹਦਾ ਖਾਸ ਤੌਰ 'ਤੇ ਵਿੱਚ ਕਾਫੀ ਆਲੂ ਨੇਗੇ ਜਿਹੜੇ ਨਾ ਇਸ ਤਰ੍ਹਾਂ ਟੱਕ ਵਾਲਾ ਆਲੂ ਹੁੰਦਾ ਇਹ ਵੀ ਖਰਾਬ ਹੋ ਜਾਂਦਾ ਇਹਨੂੰ ਵੀ ਕੱਢ ਲੈਂਦੇ ਹਾਂ ਇਸ ਤਰ੍ਹਾਂ ਦੇ ਆਲੂ ਵੀ ਹੋ ਜਾਂਦੇ ਜ਼ਿਆਦਾਤਰ ਖਰਾਬ ਲੇਕਿਨ ਇਹ ਠੀਕ ਹੈਗਾ ਦੇਖੋ ਨਾ ਇਹਨੂੰ ਕਦੋਂ ਟੱਕ ਵਗੈਰਾ ਲੱਗੇ ਹੋਇਆ ਨਹੀਂ ਆ ਆਹ ਦੇਖੋ ਆਹ ਵੀ ਵਿੱਚ ਖਰਾਬ ਪਏ ਨੇ ਆਲੂ ਕਾਫੀ ਨੇਗੇ ਜਿਹੜੇ ਵੀ ਖਰਾਬ ਨੇ ਨਾ ਲੇਕਿਨ ਇਹਨਾਂ ਨੂੰ ਨਾ ਇਸ ਤਰ੍ਹਾਂ ਖਿਲਾਰ ਵੀ ਲੈਂਦਾ ਵਿੱਚ ਖਰਾਬ ਖਰਾਬ ਆਲੂ ਜਿਹੜੇ ਉਹ ਵੀ ਕੱਢ ਲੈਂਦੇ ਹਾਂ ਮਾਸ਼ਾਅੱਲਾ ਆਲੂ ਤੁਸੀਂ ਚੈੱਕ ਕਰੋ ਵਿੱਚ ਕਿੱਡੇ ਕਿੱਡੇ ਨੇਗੇ ਕਿਲੋ ਦੇ 2 ਬਣਨ ਸਿਰਫ ਕਾਫੀ ਵੱਡੇ ਵੱਡੇ ਮਾਸ਼ਾਅੱਲਾ ਆਲੂ ਨੇਗੇ ਸਾਰੇ ਫੈਲਾਣੇ ਨੇਗੇ ਅਤੇ ਖਿਲਾਰਨੇ ਨੇਗੇ ਇਹ ਵੀ ਚੱਕ ਲਈਏ ਸਾਲਨ ਪਕਾ ਲਵਾਂਗੇ ਵੈਸੇ ਤਿੰਨ ਖਰਾਬ ਹੋਇਆ ਜਿਹੜੀ ਇਹਦੀ ਹਾਲਤ ਹੋ ਗਈ ਆ ਵਿਚਾਰੇ ਕਦੋਂ ਥੱਲੇ ਵੱਜਿਆ ਹੈਗਾ ਟੁੱਟ ਗਿਆ ਕੋਈ ਡੰਡਾ ਜਾਂ ਨਾਲ ਬਣਾਏਗਾ ਹੋਰ ਆਲੂ ਇੱਥੇ ਰੱਖਣੇ ਆ ਬਾਕੀ ਦੇਖੋ ਮਾਸ਼ਾਅੱਲਾ ਕਿੰਨਾ ਪਿਆਰਾ ਆਲੂ ਹੀ ਲੇਕਿਨ ਨਾ ਇਹਨੂੰ ਦਰਾੜ ਜੀ ਇੱਥੋਂ ਪਈ ਹੋਈ ਇਹ ਵੀ ਕੱਢਣੇ ਆ ਇਹ ਵੀ ਇੱਥੇ ਇੱਕ ਪਿਓ ਹੈ ਇਹ ਵੀ ਕੱਢ ਲੈਂਦੇ ਹਾਂ ਇਹ ਸਾਲਾਂ ਦੇ ਵਿੱਚ ਹੁਣ ਕੰਮ ਆ ਜਾਣਗੇ ਲੇਕਿਨ ਆਉਣ ਵਾਲੇ ਟਾਈਮ ਜਿਵੇਂ ਕਿ ਮਹੀਨੇ ਬਾਅਦ ਇਹਨਾਂ ਨੇ ਖਰਾਬ ਹੋ ਜਾਣਾ ਬਿਲਕੁਲ ਫਿਰ ਕਿਸੇ ਕੰਮ ਦੇ ਹੀ ਨਹੀਂ ਰਹਿਣੇ ਨੇਗੇ ਇਹ 2-3 ਦਿਨਾਂ ਦੇ ਅੰਦਰ ਅੰਦਰ ਨੇ ਸਾਲਨ ਬਣਾ ਲਵਾਂਗੇ ਚਲੋ ਆਹ ਦੇਖੋ ਮਾਸ਼ਾਅੱਲਾ ਕਿੰਨੇ ਪਿਆਰੇ ਪਿਆਰੇ ਥੱਲੇ ਆਲੂ ਪਏ ਨੇਗੇ ਕਿਤਨੇ ਬਿਊਟੀਫੁੱਲ ਨੇ ਮਾਸ਼ਾਅੱਲਾ ਅੰਦਰੋਂ ਸਟੋਰ ਤਾਂ ਭਰਿਆ ਗਿਆ ਹੈਗਾ ਟੇਰੀ ਮਾਸ਼ਾਅੱਲਾ ਕਾਫੀ ਵੱਡੀ ਅਤੇ ਉੱਚੀ ਲੱਗੀ ਪਈ ਹੈਗੀ ਇਹਨੂੰ ਖਿਲਾਰ ਕੇ ਇੱਥੇ ਅੰਦਰ ਸਟੋਰ ਰੂਮ ਹੈ ਸਾਰੇ ਨਾ ਫਿਰ ਇਨਸ਼ਾਅੱਲਾ ਤਾਂ ਉਦੋਂ ਦਿਖਾਉਣਾ ਫਾਈਨਲੀ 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 ਜੀ ਮਾਸ਼ਾਅੱਲਾ ਆਲੂਆਂ ਦੀ ਸੈਟਿੰਗ ਕਰ ਲਈ ਸੀ ਦੇਖ ਕੇ ਇੱਕ ਵਾਰੀ ਮਾਸ਼ਾਅੱਲਾ ਲਾਜ਼ਮੀ ਕਹਿਣਾ ਹੈਗਾ ਚੈੱਕ ਕਰੋ ਜੀ ਸਾਰਿਆਂ ਨਾਲ ਤਰਤੀਬ ਨਾਲ ਜੋੜ ਕੇ ਰੱਖੇ ਨੇਗੇ ਬਾਕੀ ਜਿਹਨਾਂ ਨੂੰ ਕੋਈ ਟੱਕ ਵਗੈਰਾ ਲੱਗੇ ਹੋਏ ਸੀ ਇਹ ਆਲੂ ਨਿਕਲੇ ਨੇਗੇ ਕਾਫੀ ਸਾਰੇ ਇਹ ਜੇ ਰੱਖ ਲੈਂਦੇ ਆ ਕੇ 2-3 ਦਿਨਾਂ ਦੇ ਅੰਦਰ ਕੋਈ ਸਾਲਨ ਵਗੈਰਾ ਪਕਾਉਣਾ ਹੋਇਆ ਬਲਕਿ ਇਹਨਾਂ ਦੇ ਨਾਲ ਲਾਸਟ ਟਾਈਮ ਜਿਹੜੇ ਮੈਂ ਦੰਦਾਂ ਹੱਥ ਪਕੌੜੇ ਬਣਾਵਾਂਗੇ ਇਹਨਾਂ ਦੇ ਪਕੌੜੇ ਹੀ ਬਣਾ ਲਵਾਂਗੇ ਅਤੇ ਆਇਸ਼ਾ ਮਾਸ਼ਾਅੱਲਾ ਤਾਂ ਲੱਗੀ ਹੋਈ ਹੈਗੀ ਜੀ ਰੋਟੀਆਂ ਪਕਾਉਣ ਨੂੰ ਕਿਉਂਕਿ ਅੰਮੀ ਅੱਬੂ ਹਾਲੀ ਤੱਕ ਨਹੀਂ ਆਏ ਨੇਗੇ ਅਤੇ ਪ੍ਰੀਸ਼ਾ ਜਿਹੜੀ ਇਹਦੀ ਡਿਊਟੀ ਲੱਗ ਗਈ ਆ ਝਾੜੂ ਦੇਵਣ ਨੂੰ ਖਾਲਾ ਜਾਨ ਕੱਪੜੇ ਦੇ ਗਈਆਂ ਅਤੇ ਭਾਈ ਪ੍ਰੀਸ਼ਾ ਨੇ ਇਹਨਾਂ ਨਵੇਂ ਕੱਪੜੇ ਪਾਏ ਹੋਏ ਨੇਗੇ ਦੇਖ ਲਓ 500 ਰੁਪਏ ਜੀ ਯਕੀਨ ਕਰ ਜਾਓ ਕਿੰਨਾ ਜ਼ਬਰਦਸਤ ਸੂਟ ਸਵੀ ਗਿਆ ਹੈ ਅਤੇ ਬਾਕੀ ਕਿੰਨਾ ਆਲੂ ਬਹੁਤ ਪਿਆਰੇ ਲੱਗ ਰਹੇ ਨੇਗੇ ਦੇਖੋ ਸਾਰੇ ਮੋਟੇ ਮੋਟੇ ਨੇਗੇ ਅਤੇ ਤਕਰੀਬਨ ਸਮਝ ਲਈ ਅਗਰ ਅਸੀਂ ਸਿਰਫ ਸਮੋਸੇ ਪਕੌੜੇ ਕਰ ਰੱਖੀਏ ਸਾਡੇ ਕੋਲ ਪੂਰਾ ਸਾਲ ਨਹੀਂ ਜਾਂਦੇ ਜੇ ਅਗਰ ਦੁਕਾਨ 'ਤੇ ਵੇਚਣ ਕਰ ਰੱਖੀਏ ਤਾਂ ਫਿਰ ਇਹ 2 ਮਹੀਨੇ ਮਸੇ ਕੱਢਣਗੇ ਬਲਕਿ ਮਹੀਨਾ ਹੀ ਮਸੇ ਕੱਢਣਾ ਇਹਨਾਂ ਨੇ ਲੇਕਿਨ ਯਾਰ ਪਿਆਰੇ ਬਹੁਤ ਨੇ ਮਾਸ਼ਾਅੱਲਾ ਇਹ ਦਰਵਾਜ਼ਾ ਦੇਵਾਂ ਕੇ ਜਗ੍ਹਾ ਰੱਖੀਏ ਦਰਵਾਜ਼ੇ ਜਰੀਏ ਕਰੇਗਾ ਅਤੇ ਗਰਮੀਆਂ 'ਚ ਫਿਰ ਨਾ ਇਹ ਵਿੰਡੋ ਜਿਹੜੀ ਹਟਾ ਦੇਵਾਂਗੇ ਜੀ ਗੱਤੇ ਦੀ ਬਣਾਈ ਹੋਈ ਆ ਨਾ ਉਹ ਇੱਥੋਂ ਹਟਾ ਦੇਵਾਂਗੇ ਕਿ ਇੱਥੋਂ ਹਵਾ ਵਗੈਰਾ ਜਿਹੜੀ ਨਾ ਅੰਦਰ ਨੂੰ ਜਾਂਦੀ ਰਹੇਗੀ ਆਲੂ ਜੇ ਖਰਾਬ ਨਹੀਂ ਹੋਣਗੇ ਗਰਮੀ ਦੀ ਵਜ੍ਹਾ ਤੋਂ ਹਾਂ ਕੀ ਲੈਣਾ ਫਰੂਟਾ ਫਰੂਟਰ ਕੋਈ ਨਹੀਂ ਪੈਕਿੰਗ ਨੂੰ ਪੈਣ ਮਾਲਟੇ ਚਲੋ ਠੀਕ ਅੱਜ ਯਾਰ ਅੱਜ ਤੁਹਾਨੂੰ ਮੈਂ ਮੱਛਲੀਆਂ ਦੇ ਤਾਲ ਵਾਲ ਦਿਖਾਏ ਨਹੀਂ ਨੇਗੇ ਉੱਤੇ ਅੰਦਰ ਜਿਹੜਾ ਨਾ ਗਾਲ ਸੱਟਿਆ ਹੋਇਆ ਹੈਗਾ ਜਿਵੇਂ ਕਿ ਤੁਹਾਨੂੰ ਉਸ ਵੇਲੇ ਦਿਖਾਇਆ ਹੈਗਾ ਸਟਾਲਾ ਵਗੈਰਾ ਤਾਂ ਮਾਸ਼ਾਅੱਲਾ ਥੱਲੇ ਸਵੀਮਿੰਗ ਹੋ ਰਹੀ ਹੈ ਜੀ ਨਹੀਂ ਹੱਥੀ ਆਉਣਾ ਇਹਨਾਂ ਨੇ ਕਦੀ ਵੀ ਨਹੀਂ ਹੱਥੀ ਆਉਣਾ ਮੇਰੇ ਇੱਕ ਡਰ ਜਾਂਦੀਆਂ ਨੇ ਅਤੇ ਆਹ ਛੁੱਪਣ ਵਾਸਤੇ ਇਹਨਾਂ ਨੂੰ ਚੰਗੀ ਜਗ੍ਹਾ ਮਿਲ ਗਈ ਹੈਗੀ ਉਹ ਫਿਰਦੀਆਂ ਕੋਈ ਵੀ ਨਹੀਂ ਹੱਥ ਆਈ ਬੜੀਆਂ ਤੇਜ਼ ਹੋਈਆਂ ਫਿਰਦੀਆਂ ਨੇਗੀਆਂ
ਹੱਥੋਂ ਨਿਕਲ ਜਾਂਦੀਆਂ ਨੇ ਯਾਰ। ਚਲੋ ਕੋਈ ਨਾ, ਸਕੂਨ ਨਾ ਲੱਗੀਆਂ, ਮੈਂ ਤੈਨੂੰ ਫਿਰ ਇਨਸ਼ਾਅੱਲਾ ਤਾਂ ਦਿਖਾਵਾਂ ਕਿ ਇਹ ਕਿਹੜੀਆਂ ਵੱਡੀਆਂ ਵੱਡੀਆਂ ਹੋ ਗਈਆਂ ਯਾਰ। ਓਡੀਆਂ ਓਡੀਆਂ ਫਿਰਦੀਆਂ, ਤੁਸੀਂ ਮੈਨੂੰ ਕੋਈ ਮਸ਼ਵਰਾ ਦਿਓ ਕਿਸ ਤਰ੍ਹਾਂ ਵੱਡੀਆਂ ਹੋਣਗੀਆਂ। ਇੰਨਾ ਜਲਦੀ ਆਪਾਂ ਫਿਸ਼ ਪਾਰਟੀ ਫਿਰ ਕਰਾਂਗੇ ਇਨਸ਼ਾਅੱਲਾ। ਆਪਾਂ ਘਰੋਂ ਬਾਹਰ ਨਿਕਲਿਆ, ਕਿਉਂਕਿ ਮਾਸ਼ਾਅੱਲਾ ਅਸਮਾਨ ਦਾ ਵਿਊ ਚੈੱਕ ਕਰੋ, ਸਾਹਮਣੇ ਫਸਲਾਂ ਦਾ ਵਿਊ ਚੈੱਕ ਕਰੋ, ਕਿਤਨਾ ਖੂਬਸੂਰਤ ਹੈ। ਸੂਰਜ ਉੱਤੇ ਬੱਦਲ ਜੇ ਆਏ ਹੋਏ ਨੇਗੇ, ਜੜ ਜਿਹਾ ਬਣਿਆ ਖੜਾ ਨਾ, ਬੱਦਲ ਨੇਗੇ, ਬਾਰਿਸ਼ ਕੋਈ ਪਤਾ ਨਹੀਂ ਆ ਜਾਵੇ, ਕਾਲੇ ਕਾਲੇ ਬੱਦਲ ਕਾਫੀ ਬਣੇ ਖੜੇ ਨੇਗੇ। ਅੱਗੇ ਬਹੁਤ ਜ਼ਿਆਦਾ ਸੀ ਇਸ ਜਗ੍ਹਾ 'ਤੇ, ਹੁਣ ਤਾਂ ਮਾਸ਼ਾਅੱਲਾ ਸਾਫ਼ ਹੋ ਗਿਆ ਮੌਸਮ ਪਹਿਲੇ ਨਾਲੋਂ। ਅੰਕਲ ਲੱਕੜਾਂ ਲਿਆ ਰਹੇ ਨੇਗੇ ਰੇੜੀ 'ਤੇ ਲਾ ਦੇਈਏ। ਮਾਸ਼ਾਅੱਲਾ ਸਾਹਮਣੇ ਦੇਖੋ ਸਰਸੋਂ ਦੇ ਫੁੱਲ ਤਾਂ ਅੱਜ ਇੱਥੋਂ ਹੀ ਚਮਕ ਰਹੇ ਨੇ। ਗਰਮੀਆਂ 'ਚ ਐਵੇਂ ਹੀ ਇਤਨਾ ਹੀ ਖੂਬਸੂਰਤ ਵੀ ਹੋਏ ਕਰਨੇ, ਕਿਉਂ ਗਰਮੀਆਂ 'ਚ ਫਿਰ ਨਾ ਧੁੰਦ ਵਗੈਰਾ ਨਹੀਂ ਆਉਂਦੀ ਹੈਗੀ, ਸਰਦੀਆਂ 'ਚ ਜ਼ਿਆਦਾ ਜਿਹੜੀ ਨਾ ਅੱਛੀ ਕੁਆਲਿਟੀ ਦੀ ਵੀਡੀਓ ਨਹੀਂ ਤੁਹਾਨੂੰ ਵੇਖਣ ਨੂੰ ਮਿਲਦੀ, ਖੂਬਸੂਰਤ ਮੰਜ਼ਰ ਨਹੀਂ ਦੇਖਣ ਨੂੰ ਮਿਲਦੇ। ਗਰਮੀਆਂ 'ਚ ਸਰਦੀਆਂ ਨਾਲੋਂ ਵੀ ਜ਼ਿਆਦਾ ਖੂਬਸੂਰਤ ਮੰਜ਼ਰ ਹੁੰਦੇ ਨੇ। ਜਿਸ ਤਰ੍ਹਾਂ ਕਿ ਸਾਰੀਆਂ ਸਰਦੀਆਂ ਤੁਹਾਨੂੰ ਮੈਂ ਫਸਲਾਂ ਦਿਖਾਈਆਂ, ਲੇਕਿਨ ਇਤਨਾ ਖੂਬਸੂਰਤ ਵਿਊ ਤੁਹਾਨੂੰ ਨਹੀਂ ਦੇਖਣ ਨੂੰ ਮਿਲਿਆ ਉਹਨਾਂ ਜਿਤਨਾ। ਮਾਸ਼ਾਅੱਲਾ ਹੁਣ ਖੂਬਸੂਰਤ ਲੱਗ ਰਹੇ ਨੇ ਫੁੱਲਾਂ ਨਾਲ ਨਾ, ਬੱਦਲ ਬੱਦਲ ਮੈਚਿੰਗ ਹੋਈ ਖੜੀ ਹੈਗੀ, ਕਿਤਨਾ ਪਿਆਰਾ ਕਲਰ ਲੱਗ ਰਿਹਾ। ਹੋਰ ਗੱਲ ਹੈ, ਇਹਨਾਂ ਦਿਨਾਂ 'ਚ ਨਾ ਜ਼ਿਆਦਾ ਜਿਹੜੇ ਨੇਗੇ ਮੇਰੇ ਵਰਗੇ ਵਿਲਾਗਰ ਵਗੈਰਾ ਵੀ ਨਾ ਇਹਨਾਂ ਫੁੱਲਾਂ ਦੇ ਨੇੜੇ ਜਾਵਾਂ ਤੋਂ ਡਰਦੇ ਨੇਗੇ, ਕਿਉਂਕਿ ਇਹਦੇ 'ਤੇ ਆਉਂਦੀਆਂ ਨੇਗੀ ਸ਼ਹਿਰ ਦੀਆਂ ਮੱਖੀਆਂ ਦੇ ਰਸ ਚੂਸਣ ਆਈ ਆਉਂਦੇ, ਇਹਨਾਂ ਨੂੰ ਥੋੜ੍ਹਾ ਜਿਹਾ ਡਿਸਟਰਬ ਕੀਤਾ ਜਾਵੇ ਤਾਂ ਭਾਈ ਸਾਹਿਬ ਡੰਗ ਮਾਰ ਲੈਂਦੀਆਂ ਆਉਂਦੀਆਂ ਨੇ। ਅਤੇ ਮਾਸ਼ਾਅੱਲਾ ਫੁੱਲ ਚੈੱਕ ਕਰੋ ਕਿਤਨਾ ਬਿਊਟੀਫੁੱਲ ਹੈ, ਸਿਰ ਵਿੱਚ ਪਾ ਕੇ ਅਤੇ ਵਿੱਚੋਂ ਰਸ ਚੂਸ ਰਹੀਆਂ ਨੇ ਫੁੱਲਾਂ ਦਾ। ਬਾਕੀ ਦੇਖੋ ਮਾਸ਼ਾਅੱਲਾ ਕਿਤਨੇ ਖੂਬਸੂਰਤ ਫੁੱਲ ਲੱਗ ਰਹੇ ਨੇਗੇ ਸਰਸੋਂ ਦੇ। ਇਸ ਫੋਨ ਦਾ ਨਾ ਫੁੱਲ ਜ਼ੂਮ ਦਾ ਰਿਜ਼ਲਟ ਸੀਗਾ ਕਿ ਮੁਕੰਮਲ ਮੈਂ ਜ਼ੂਮ ਕਰਕੇ ਨਾ ਤੁਹਾਨੂੰ ਦਿਖਾਇਆ ਗਾ। ਫੁੱਲ ਵੈਸੇ ਇੱਥੋਂ ਦੇਖਣ ਨੂੰ ਛੋਟੇ ਛੋਟੇ ਲੱਗਦੇ ਨੇਗੇ, ਲੇਕਿਿਨ ਨਜ਼ਦੀਕੋਂ ਦਿਖਾਉਣ ਇੰਝ ਲੱਗ ਰਹੇ ਸੀ ਜਿਵੇਂ ਕਿਸੇ ਹੋਰ ਚੀਜ਼ ਦੇ ਫੁੱਲ ਨੇਗੇ। ਕਿੰਨੇ ਖੂਬਸੂਰਤ ਮਾਸ਼ਾਅੱਲਾ ਨੇਗੇ, ਚੈੱਕ ਕਰੋ ਜੀ, ਮਾਸ਼ਾਅੱਲਾ ਬਿਊਟੀਫੁੱਲ। ਹੁਣ ਕਲਿੱਪ ਦੇਖਿਆ ਹੈਗਾ ਭਾਈ ਸਾਹਿਬ, ਕਲਿੱਪ ਮੈਂ ਰਿਕਾਰਡ ਕਰਨ 'ਤੇ ਤਕਰੀਬਨ ਅੱਧਾ ਘੰਟਾ ਲੱਗ ਗਿਆ ਹੈਗਾ, ਡਰ ਬਹੁਤ ਜ਼ਿਆਦਾ ਲੱਗ ਰਿਹਾ ਸੀ। ਫਿਰ ਵੀ ਨਾ ਮੈਂ ਫੁੱਲਾਂ ਦੇ ਨਜ਼ਦੀਕ ਹੋ ਕੇ ਹੈਗਾ ਅਤੇ ਜ਼ੂਮ ਕਰਕੇ ਨਾ ਤੁਹਾਨੂੰ ਦਿਖਾਇਆ, ਕਿਉਂਕਿ ਸ਼ਹਿਰ ਦੀਆਂ ਮੱਖੀਆਂ ਨੇ ਯਾਰ, ਡਰ ਬਹੁਤ ਲੱਗਦਾ। ਉਦੋਂ ਨਾ ਯਾਰ ਮੈਨੂੰ ਇੱਕ ਚੀਜ਼ ਦੀ ਨਹੀਂ ਸਮਝ ਲੱਗੀ, ਇਹ ਮੱਖੀਆਂ ਤਾਂ ਕਹਿੰਦੇ ਹੁੰਦੇ ਨੇ ਪੇਟ 'ਚ ਨਾ ਰਸ ਜਮ੍ਹਾਂ ਕਰਦੀਆਂ ਨੇ, ਕੋਈ ਮੱਖੀਆਂ ਜਿਹੜੀ ਪੈਰਾਂ ਨਾਲ ਰਸ ਲੈ ਕੇ ਫਿਰਦੀਆਂ ਨੇਗੀਆਂ, ਇੱਕ ਇੱਕ ਲੱਤ ਜਿਹੀ ਨੇ ਨਾਲ ਥੱਲੇ ਰਸ ਹੈਗਾ। ਇੱਕ ਮਿੰਟ ਤੁਹਾਨੂੰ ਦਿਖਾਉਣਾ, ਛੋਟੇ ਛੋਟੇ ਦੋ ਕਿਲੇ ਮੈਂ ਬਣਾ ਪਾਇਆ, ਲੇਕਿਨ ਉਹਦੇ ਕਿਲਿਆ ਨਜ਼ਰ ਆ ਰਿਹਾ ਸੀ ਨਾ ਮੱਖੀਆਂ ਦੀ ਲੱਤਾਂ ਦੇ ਨਾਲ ਯਾਰ, ਉਹ ਪੀਲਾ ਪੀਲਾ ਜਿਹਾ ਟੰਗਿਆ ਸੀ, ਇਹਦੇ ਵਿੱਚੋਂ ਨਾ ਇਹਦਾ ਰਸ ਕੱਢਦੀਆਂ ਨੇ, ਉਹ ਪੀਲਾ ਪੀਲਾ ਹੀ ਲੱਤਾਂ ਦੇ ਨਾਲ ਹੀ ਇਹਨਾਂ ਲੱਗਿਆ ਹੋਇਆ ਸੀ, ਕਿਸੇ ਕਿਸੇ ਮੱਖੀ ਦੇ ਨਾਲ ਥੋੜ੍ਹਾ ਥੋੜ੍ਹਾ ਸੀ, ਕਿਸੇ ਨਾਲ ਜ਼ਿਆਦਾ ਲੱਗਿਆ ਸੀ। ਮੈਨੂੰ ਲੱਗਦਾ ਲੱਤਾਂ ਨਾਲ ਇਕੱਠਾ ਕਰਕੇ ਲੈ ਜਾਂਦੇ ਫਿਰ ਛੱਤੇ ਦੇ ਪਾਣੀ, ਕੋਈ ਇਹਨਾਂ ਹਿਸਾਬ ਹੋਣਾ, ਮੈਨੂੰ ਤਾਂ ਜ਼ਿਆਦਾ ਇਹਨਾਂ ਦੇ ਪ੍ਰੋਸੈਸ ਦਾ ਨਹੀਂ ਪਤਾ ਹੈਗਾ। ਬਾਕੀ ਆਇਸ਼ਾ ਜਿਹੜੀ ਮਾਸ਼ਾਅੱਲਾ ਉਹਨੇ ਨਾ ਰੋਟੀਆਂ ਪਕਾ ਲਈਆਂ ਨੇਗੀਆਂ, ਅਤੇ ਹੁਣ ਫਿਰ ਆਇਸ਼ਾ ਮੈਨੂੰ ਦਿਓ ਰੋਟੀ। ਬਾਕੀ ਮਾਸ਼ਾਅੱਲਾ ਅੱਜ ਆਲੂ ਪਾਲਕ ਪੱਕੇ ਹੋਇਆ, ਦੇਖਣ ਨੂੰ ਸਾਲਣ ਮਜ਼ੇਦਾਰ ਲੱਗ ਰਿਹਾ, ਲੇਕਿਨ ਟਰਾਈ ਕਰਕੇ ਦੇਖਣੇ ਆਗੇ, ਕਿਉਂਕਿ ਆਇਸ਼ਾ ਨੇ ਪਕਾਇਆ ਹੈਗਾ, ਕੋਈ ਪਤਾ ਨਹੀਂ ਨਮਕ ਨੁਮਕ ਘੱਟ ਵੱਧ ਨਾ ਹੋਵੇ। ਅਤੇ ਉਦੋਂ ਵੈਸੇ ਨਾ ਮਾਸ਼ਾਅੱਲਾ ਸੂਰਜ ਅੱਜ ਬੜਾ VIP ਨਿਕਲਿਆ ਹੋਇਆ, ਦਿਲ ਕਰ ਰਿਹਾ ਹੈਗਾ ਸੋ ਜਾਵਾਂ, ਲੇਕਿਨ ਨਾ ਕੰਮ ਵੀ ਕਰਨੇ ਨੇਗੇ। ਉਧਰੋਂ ਅੰਮੀ ਅੱਬੂ ਹਾਲੇ ਤੱਕ ਨਹੀਂ ਆਏ ਨੇ, 2 ਘੰਟੇ ਦਿਨ ਖੜ੍ਹਾ ਹੈਗਾ, ਜਿੱਥੇ ਸੂਰਜ ਚਲਾ ਗਿਆ ਉੱਥੇ ਜਾ ਗਰੂਬ ਹੋ ਜਾਣਾ ਹੈਗਾ। ਅਤੇ ਬਾਕੀ ਕਾਲ ਕਰਕੇ ਅੱਬੂ ਹੋਰਾਂ ਕੋਲ ਪਹਿਲੇ ਪੁੱਛ ਲੈਣਾ ਆਉਣਾ ਕਿੱਥੇ ਪਹੁੰਚੇ ਨੇ, ਕੀ ਪਤਾ ਆਏ ਕੋਲ ਤਾਂ ਹੁਣ ਬਾਹਰ ਆਵਾਜ਼ ਤਾਂ ਆ ਰਹੀ ਮੋਟਰਸਾਈਕਲ ਦੀ, ਲੇਕਿਨ ਨਹੀਂ ਅੱਗੇ ਨੂੰ ਚਲਾ ਗਿਆ ਮੋਟਰਸਾਈਕਲ। ਆਨਰ ਵਾਲੇ ਕਾਲ ਕੀਤੀ ਹੈ ਕਿ ਤੱਬੂ ਜਾਨ ਕਹਿਣ ਹਾਲੇ ਤੱਕ ਅਸੀਂ ਉੱਥੇ ਬੈਠੇ ਹਾਂਗੇ, ਤਕਰੀਬਨ ਘੰਟੇ ਕੁ ਤੱਕ ਅਸਲ ਤੇਰੇ ਕੋਲ ਇੱਥੇ ਹੋਵਾਂਗੇ, ਕਿਉਂਕਿ ਹਾਲੀ ਸੈਕਿੰਡ ਟਾਈਮ ਦੁਕਾਨ ਲਾ ਕੇ ਚਲੋ ਕੋਈ ਮਾੜੀ ਮੋਟੀ ਸੇਲ ਹੋ ਜਾਵੇਗੀ ਇੱਧਰ ਹੀ, ਮੈਨੂੰ ਮਨਾ ਕਰ ਗਏ ਨੇ ਅਸਲ ਦੁਕਾਨ, ਉਦੋਂ ਮੇਰੇ ਕੋਲ ਫੱਟਾ ਵਗੈਰਾ ਬਾਹਰ ਨਿਕਲਣਾ ਵੀ ਨਹੀਂ ਹੈਗਾ। ਅੱਬੂ ਜਾਨ ਤਾਂ ਮੈਂ ਰਲ ਕੇ ਕੱਢਾਂਗੇ ਫੜ ਕੇ, ਆ ਜਾਂਦੇ ਨੇ, ਚਲੋ ਕੋਈ ਬਾਤ ਨਹੀਂ, ਉਸ ਟਾਈਮ ਤੱਕ ਖਾਣਾ ਵਗੈਰਾ ਜਿਹੜੇ ਨੇ ਤਾਂ ਖਾਂਦੇ ਹਾਂ ਮਾਸ਼ਾਅੱਲਾ। ਅਲਹਮਦੁਲਿਲਾ ਜੀ, ਖਾਣਾ ਮੈਂ ਖਾ ਲਿਆ ਆ ਗਿਆ, ਅਤੇ ਬਾਕੀ ਅਚਾਨਕ ਨਾ ਗਾਹਕ ਆ ਗਏ ਸੀਗੇ ਇੱਥੇ, ਸਮਾਨ ਵਗੈਰਾ ਜਿਹੜਾ ਨਾ ਮਹੱਲੇ ਦੀ ਔਰਤਾਂ ਆ ਕੇ ਲੈ ਜਾਂਦੀ, ਜਿਵੇਂ ਕਿ ਤੁਹਾਨੂੰ ਪਹਿਲੇ ਦੱਸਿਆ ਸੀਗਾ। ਫਿਰ ਨਾ ਕਿਉਂਕਿ ਥੋੜ੍ਹਾ ਦਰਵਾਜ਼ਾ ਖੁੱਲ੍ਹਿਆ ਹੋਇਆ, ਬਰ ਨਜ਼ਰ ਪੈਂਦੀ ਹੈਗੀ ਕਿ ਫਰੈਸ਼ ਚੀਜ਼ਾਂ ਪਈਆਂ ਨੇ, ਆ ਕੇ ਇੱਥੇ ਲੈ ਜਾਂਦੇ ਨੇ ਗਾਹਕ ਜਿਹੜੇ ਨਾ ਸਮਾਨ। ਮਾਸ਼ਾਅੱਲਾ ਗੋਭੀ ਦੇ ਛਾਪਾ ਜਿਹਾ ਫੁੱਲ ਸੀਗਾ, ਅੱਧਾ ਸਮਝ ਲਓ ਸੀ ਵੇਸਟ ਹੈਗਾ,
ਮਿਰਚਾਂ ਵਗੈਰਾ ਨਾਲ ਚੋ ਜਿਹੜੀ ਹੈ ਗਾਜਰਾਂ ਵਗੈਰਾ ਤਾਂ ਖੁੱਲ੍ਹੀਆਂ ਪਈਆਂ ਸੀ ਉਹ ਵੇਚ ਲਈਆਂ ਬਾਕੀ ਉਹ ਬੰਦ ਪਈਆਂ ਨਹੀਂ ਕੋਈ ਨਹੀਂ ਅੱਬੂ ਜਾਨ ਆ ਜਾਂਦੇ ਨੇਗੇ ਫਿਰ ਸਾਰਾ ਸਮਾਨ ਵਿਕ ਜਾਣਾ ਕਿਉਂਕਿ ਬਾਹਰ ਰੱਖਿਆ ਕੋਈ ਲੰਘਣ ਟੱਪਣਾ ਸਮਝ ਲਓ ਲੈ ਲੈਂਦੇ ਨੇ ਕੋਈ ਸਫ਼ਰ 'ਤੇ ਜਾ ਰਹੇ ਹੋਣ ਜਾਂ ਕਿਸੇ ਨੂੰ ਕੋਈ ਲੇਟ ਹੋ ਰਹੀ ਹੋਵੇ ਘਰ ਜਾ ਉਹਨੇ ਸਫ਼ਰ 'ਤੇ ਉਹਨਾਂ ਨੂੰ ਜਾਣਾ ਹੋਵੇ ਫਿਰ ਇੱਥੇ ਸਬਜ਼ੀ ਲੈ ਜਾਂਦੇ ਨੇਗੇ ਘਰ ਜਾ ਕੇ ਪਕਾ ਲਵਾਂਗੇ ਆਪਣੇ ਪਿੰਡ 'ਚ ਨਾ ਲਵਾਂ ਦੀ ਜ਼ਰੂਰਤ ਪਵੇਗੀ ਇਸ ਤਰ੍ਹਾਂ ਵੀ ਕਾਫ਼ੀ ਗਾਹਕ ਜਾਣ ਫਿਰ ਸਮਾਨ ਲੈ ਲੈਂਦੇ ਨੇਗੇ ਯਕੀਨਨ ਨਾ ਮੈਂ ਬਹੁਤ ਜ਼ਿਆਦਾ ਪਛਤਾਨਾ ਹੈਗਾ ਕਿ ਮੇਰਾ ਮੋਬਾਈਲ ਫੋਨ ਟੁੱਟ ਗਿਆ ਸੀ ਅਗਰ ਨਾ ਨਾ ਟੁੱਟਿਆ ਹੁੰਦਾ ਜਿਸ ਤਰ੍ਹਾਂ ਮੱਛਲੀਆਂ ਮਾਸ਼ਾ ਲੈਣ ਦੇ ਵਿੱਚ ਉਹ ਫਿਰਦੀਆਂ ਨੇਗੀਆਂ ਤਰਦੀਆਂ ਇੱਥੇ ਤੁਹਾਨੂੰ ਮੈਂ ਮੋਬਾਈਲ ਫੋਨ ਜਿਵੇਂ ਡੁਬੋ ਕੇ ਦਿਖਾ ਸਕਦਾ ਸੀਗਾ ਲੇਕਿਨ ਹੁਣ ਡੁਬੋਵਾਂ ਤਾਂ ਮੋਬਾਇਲ ਫੋਨ ਨਹੀਂ ਉਹ ਉਸ ਤਰ੍ਹਾਂ ਡੁੱਬ ਜਾਣਾ ਹੈਗਾ ਕਿ ਹਟ ਕੇ ਨਾ ਚੱਲਣਾ ਹੀ ਨਹੀਂ ਹੈਗਾ ਇਹਦੇ 'ਚ ਹੁਣ ਪਾਣੀ ਪੈ ਜਾਵੇਗਾ ਪਹਿਲੇ ਮਾਸ਼ਾਅੱਲਾ ਪਾਣੀ ਨਹੀਂ ਪੈਂਦਾ ਹੁੰਦਾ ਸੀ ਵਾਟਰ ਪਰੂਫ ਸੀਗਾ ਨਾ ਲੇਕਿਨ ਹੁਣ ਇਹਦੇ 'ਚ ਪਾਣੀ ਪੈ ਜਾਣਾ ਕਿਉਂਕਿ ਬੈਕ ਸਾਈਡ ਇਹਦੀ ਕਾਫ਼ੀ ਜਿਹੜੀ ਨਾ ਬ੍ਰੇਕ ਹੋ ਗਈ ਹੋਈ ਟੁੱਟ ਬਹੁਤ ਜ਼ਿਆਦਾ ਗਈ ਹੋਈ ਆ ਕੁਛ ਮੇਰੇ ਭੈਣ ਭਾਈਆਂ ਦਾ ਖਿਆਲ ਆਉਂਦਾ ਹੋਣਾ ਹੈਗਾ ਕਿ ਆਸਣ ਹੋਰਾਂ ਨੇ ਬਸ 2-3 ਦਿਨ ਡਰਾਮਾ ਹੀ ਕੀਤਾ ਸੀਗਾ ਇੱਥੇ ਕੋਈ ਚੀਜ਼ ਇਹਨਾਂ ਨੇ ਗੱਡਣੀ ਨਹੀਂ ਹੈਗੀ ਲੇਕਿਨ ਨਾ ਹਾਲੇ ਤੱਕ ਕਹਿੰਦੇ ਸਮੇਂ ਨੂੰ ਪਾਣੀ ਵਗੈਰਾ ਨਹੀਂ ਲੱਗਿਆ ਹੈਗਾ ਪਾਣੀ ਲੱਗੇਗਾ ਉਸ ਤੋਂ ਬਾਅਦ ਦੁਬਾਰਾ ਹੱਲ ਵਾਹੇ ਜਾਵਣਗੇ ਮੈਨੂੰ ਤਾਂ ਇਤਨੇ ਲੰਬੇ ਪ੍ਰੋਸੈਸ ਦਾ ਪਤਾ ਨਹੀਂ ਸੀਗਾ ਲੇਕਿਨ ਅੱਬੂ ਜਾਨ ਨੇ ਦੱਸਿਆ ਸੀ ਹੁਣ ਨਾ ਜਦੋਂ ਦੁਬਾਰਾ ਹੱਲ ਵਾਹ ਕੇ ਅੱਛੀ ਤਰ੍ਹਾਂ ਰੂਟਾਂ ਵਗੈਰਾ ਵਿੱਚ ਲਾ ਲਿਆ ਉਸ ਤੋਂ ਬਾਅਦ ਇੱਥੇ ਕੋਈ ਚੀਜ਼ ਗੱਡੀ ਨਹੀਂ ਹੈਗੀ ਅਤੇ ਇਨਸ਼ਾਅੱਲਾ ਤਾਲਾ ਇੱਥੇ ਕੋਈ ਨਾ ਕੋਈ ਚੀਜ਼ ਲਾਜ਼ਮੀ ਗੱਡਾਂਗੇ ਸਮਝ ਲਓ ਕਿ ਇਹਦੇ ਚੌਥੇ ਹਿੱਸੇ ਦੇ ਵਿੱਚ ਸਾਰੀ ਜ਼ਮੀਨ ਦੇ ਚੌਥੇ ਹਿੱਸੇ ਦੇ ਵਿੱਚ ਆਪਾਂ ਕਰ ਲੈਣੀ ਫਿਰ ਇਨਸ਼ਾਅੱਲਾ ਤਾਲਾ ਗੱਡਾਂਗੇ ਜਦੋਂ ਅਗਲਾ ਮੌਸਮ ਹੋਇਆ ਨਾ ਜਿਵੇਂ ਕਿ ਮਿਰਚਾਂ ਵਗੈਰਾ ਤਾਂ ਮਿਰਚਾਂ ਵਗੈਰਾ ਗੱਡਾਂਗੇ ਅਗਲੇ ਸਾਲ ਇਨਸ਼ਾਅੱਲਾ ਕਿਉਂਕਿ ਇਸ ਵਾਰੀ ਉਹਨਾਂ ਅੰਕਲ ਜਿਹੜੇ ਜ਼ਮੀਨ ਦੇ ਮਾਲਕ ਨੇ ਉਹਨਾਂ ਨੂੰ ਜ਼ਰੂਰਤ ਹੈਗੀ ਚਾਰੇ ਦੀ ਆਪਣਾ ਬਾਕੀ ਚਾਰਾ ਗੱਡ ਲਵਣਗੇ ਚਾਰਾ ਬਣਾਉਣ ਜਾ ਰਹੇ ਨੇਗੇ ਅਤੇ ਅੰਕਲ ਹੋਰੀ ਵੀ ਉਹ ਰੇਹੜੀ ਕੱਢੀ ਖੜ੍ਹੇ ਨੇ ਉਹ ਵੀ ਚਾਰਾ ਬਣਾਉਣ ਜਾਵਣ ਲੱਗੇ ਨੇ ਬੇਟੇ ਆਪਣੇ ਰੇਹੜੀ ਜਿਹੜੀ ਜੋਤੀ ਨੇ ਲੈ ਜਾ ਵੀ ਚਾਰਾ ਬਣਾ ਕੇ ਲਿਆ ਬੀਵੀ ਗਈ ਹੋਣੀ ਹੈਗੀ ਅਤੇ ਪਿੱਛੇ ਬੇਟੇ ਨੂੰ ਵੇਚ ਰਹੇ ਨੇਗੇ ਰੇਹੜੀ ਲੈ ਕੇ ਕਿ ਜਾ ਕੇ ਨਾ ਉਦੋਂ ਆਪਣੇ ਮੰਮੀ ਨਾਲ ਲਾ ਕੇ ਲਿਆ ਚਾਰਾ ਬਣਾ ਕੇ ਕਿਉਂਕਿ ਚਾਰਾ ਉਹਨਾਂ ਨੇ ਪਹਿਲੇ ਬਣਾ ਲਿਆ ਪੈਦਲ ਚਲੇ ਜਾਂਦੇ ਨੇਗੇ ਫਿਰ ਪਿੱਛੇ ਰੇਹੜੀ ਲੈ ਕੇ ਉਹਨਾਂ ਬੇਟਾ ਜਾਂ ਬੇਟੀ ਕੋਲ ਚਲੇ ਜਾਵਣ ਅਤੇ ਉਹ ਚਾਰਾ ਫਿਰ ਲੱਦ ਕੇ ਲੈ ਆਉਂਦੇ ਨੇ ਰੇਹੜੀਆਂ 'ਤੇ ਅਤੇ ਉਦੋਂ ਤਾਂ ਦਿਖਾਇਆ ਨਹੀਂ ਮਾਸ਼ਾਅੱਲਾ ਆਇਸ਼ਾ ਨੇ ਅਗਲਾ ਘਰ ਜਿਹੜਾ ਇਹ ਵੀ ਸਾਫ਼ ਸੁਥਰਾ ਕਰਕੇ ਚਮਕਾ ਦਿੱਤਾ ਹੋਇਆ ਚਾਚੂ ਜਾਣ ਉਹਦਾ ਸੋਫਾ ਸਾਡੇ ਲਈ ਪਿਆ ਜਾ ਕੇ ਉਹਨਾਂ ਨੂੰ ਪਹੁੰਚਾਉਣਾ ਹੈਗਾ ਮੈਂ ਅੱਜ ਅੰਕਲ ਰੇਹੜੀ ਵਾਲੇ ਨਾਲ ਗੱਲ ਕਰਾਂਗਾ ਸੁਬਹਾ ਫਾਸਟ ਟਾਈਮ ਜਿਹੜਾ ਨਾ ਪਹਿਲੇ ਸੋਫਾ ਜਿਹੜਾ ਹੈਗਾ ਇਹ ਚਾਚੂ ਜਾ ਤਾਂ ਉਹਨਾਂ ਨੂੰ ਦਿਆਵਾਂ ਕਿਉਂਕਿ ਉਹਨਾਂ ਵਾਲੇ ਮਹਿਮਾਨ ਵਗੈਰਾ ਆਉਂਦੇ ਨੇ ਫਿਰ ਨਾ ਉਹਨਾਂ ਨੂੰ ਮੁਸ਼ਕਿਲ ਨਾ ਬਣੇ ਉਹ ਪਰਚੀਆਂ ਜਿਹੜੀਆਂ ਨੇ ਸਾਰੀਆਂ ਸਨੈਣ ਉਹਨਾਂ ਨੇ ਖੋਲ੍ਹ ਕੇ ਖਿਲਾਰਤੀਆਂ ਨੇਗੀਆਂ ਇਹਦੇ ਜ਼ਰੂਰੀ ਕਾਗਜ਼ਾਤ ਹੀ ਕਾਫੀ ਨੇਗੇ ਅੱਬੂ ਜਾਨ ਦੇ ਜ਼ਰੂਰਤ ਦੇ ਨੇਗੇ ਕੋਈ ਹੈਗਾ ਮੈਨੂੰ ਲੱਗਦਾ ਕੋਈ ਕਿਸ਼ਤਾਂ ਤੋਂ ਕੋਈ ਚੀਜ਼ ਅੱਬੂ ਜਾਨ ਨੇ ਲਈ ਹੋਣੀ ਹੁੰਦੀ ਪਰਚੀਆਂ ਵਗੈਰਾ ਕਾਫੀ ਨੇਗੀਆਂ ਵਿੱਚ ਇੱਥੋਂ ਤੁਹਾਨੂੰ ਦਿਖਾਵਾਂ ਬਿੱਲ ਕਿਤਨਾ ਜ਼ਿਆਦਾ ਸੀਗਾ ਪਰਚੀ ਦੇਖ ਲਓ ਤੁਸੀਂ ਅੱਬੂ ਜਾਨ ਨੇ ਕਿਤਨੇ ਜ਼ਿਆਦਾ ਸਿਰਫ ਇੱਕ ਮੰਡੀ ਤੋਂ ਕਰਜ਼ੇ ਲਏ ਸੀਗੇ ਇਹ ਦੇਖੋ 2,99,490 ਰੁਪਏ 2022 ਦੀ ਪਰਚੀ ਹੈਗੀ ਪਹਿਲੀ ਤਰੀਕ 7ਵਾਂ ਮਹੀਨਾ 2022 ਦੀ ਅਤੇ 2023 ਦੇ ਵਿੱਚ ਬਾਈ ਸਾਹਿਬ 7 ਲੱਖ ਰੁਪਇਆ ਕਰਜ਼ਾ ਹੋ ਗਿਆ ਸੀਗਾ ਉਹਨਾਂ ਦਾ ਲੇਕਿਨ ਹਾਲੇ ਤੱਕ ਉਹਨਾਂ ਦਿੱਤੇ ਤਾਂ ਨਹੀਂ ਨੇ ਉਹਨਾਂ ਅੰਕਲ ਉਹਨਾਂ ਨਾਲ ਥੋੜ੍ਹੇ ਥੋੜ੍ਹੇ ਕਰਕੇ ਇਨਸ਼ਾਅੱਲਾ ਤਾਲਾ ਪੈਸੇ ਦੇਵਾਂਗੇ ਉਹਨਾਂ ਨਾਲ ਮੈਂ ਗੱਲ ਕੀਤੀ ਹੈਗੀ ਉਹਨਾਂ ਨੂੰ ਜਦੋਂ ਦੁਕਾਨ ਅੱਬੂ ਜਾਨ ਨੇ ਛੱਡੀ ਹੈਗੀ ਕੋਈ ਚੀਜ਼ ਨਹੀਂ ਦਿੱਤੀ ਹਾਲਾਂਕਿ ਸਮਾਨ ਵੀ ਆ ਕਦੀ ਕਦੀ ਉਹਨਾਂ ਕੋਲ ਅਸੀਂ ਮੰਗਵਾਉਂਦੇ ਹਾਂ ਜਿਹੜਾ ਸਮਾਨ ਆਇਆ ਵੀ ਉਹਨੇ ਮੰਡੀ ਤੋਂ ਆਇਆ ਜਿਹਨਾਂ ਨੇ ਇਤਨੇ ਜ਼ਿਆਦਾ ਪੈਸੇ ਦੇਣੇ ਨੇ ਫਿਰ ਅਸੀਂ ਉਹਨਾਂ ਕੋਲ ਤਾਂ ਸਮਾਨ ਮੰਗਵਾਉਂਦੇ ਰਹਿੰਦੇ ਕਿ ਉਹਨਾਂ ਨੂੰ ਹੌਸਲਾ ਰਹੇ ਕਿ ਸਾਡੇ ਕੋਲ ਚੀਜ਼ ਲੈ ਰਹੇ ਨੇਗੇ ਸਾਡੇ ਪੈਸੇ ਡੁੱਬਦੇ ਨਹੀਂ ਨੇਗੇ ਲੇਕਿਨ ਇਨਸ਼ਾਅੱਲਾ ਤਾਲਾ ਇਹਨਾਂ ਦੀਆਂ ਕਰਜ਼ੇ ਨਾਲ ਲਾਜ਼ਮੀ ਲਾਣੇ ਨੇ ਆਹਿਸਤਾ ਆਹਿਸਤਾ ਕਰਕੇ ਲਵਣਗੇ ਜਿਵੇਂ 10,000 ਰੁਪਇਆ ਮਹੀਨੇ ਦੀ ਤਨਖਾਹ 'ਚ ਉਹਨਾਂ ਨੂੰ ਦੇ ਦਿੱਤਾ ਕਰਾਂਗਾ ਜੇਕਰ ਜਿਹੜੇ ਇਕੱਠੇ ਕਿਸੇ ਦੇਣੇ ਨੇ ਅੱਬੂ ਜਾਨ ਨੇ ਲਏ ਹੋਏ ਨੇਗੇ ਉਹ ਦੇ ਕੇ ਇਨਸ਼ਾਅੱਲਾ ਤਾਲਾ ਉਸ ਤੋਂ ਬਾਅਦ ਜਾਣ ਇਹ ਵਾਲੇ ਕਰਜ਼ੇ ਲਾਣੇ ਨੇਗੇ ਲਾਜ਼ਮੀ ਬਾਕੀ ਤੁਹਾਨੂੰ ਅੰਦਰ ਦਿਖਾਵਾਂ ਤਾਂ ਮਾਸ਼ਾਅੱਲਾ ਮੈਂ ਕਮਰੇ ਲੱਗਿਆ ਸੀਗਾ ਲੇਕਿਨ ਉਹਨਾਂ ਗੱਲਾਂ ਬਾਤਾਂ ਨੂੰ ਲੱਗ ਗਿਆ ਦੇਖੋ ਬੈੱਡ ਕਿੰਨਾ ਪਿਆਰਾ ਲੱਗ ਰਿਹਾ ਹੈਗਾ ਅਤੇ ਇਧਰਲੇ ਕਮਰੇ ਦੀ ਸੇਮ ਐਵੇਂ ਹੀ ਸਫਾਈ ਹੋਈ ਪਈ ਮਾਸ਼ਾਅੱਲਾ ਆਇਸ਼ਾ ਨੇ ਚਮਕਾ ਦਿੱਤਾ ਹੈਗਾ ਘਰ ਬਾਕੀ ਇਹ ਵਾਲੇ ਬਰਤਨ ਹੀ ਲੈ ਕੇ ਆਏ ਸੀ ਉਸ ਦਿਨ ਅਸੀਂ ਦੰਦ ਦਿਖਾਏ ਸੀਗੇ ਮਾਸ਼ਾਅੱਲਾ ਉਵੇਂ ਹੀ ਪਏ ਨੇਗੇ ਬਸ ਮਹਿਮਾਨ ਜਦੋਂ ਆਏ ਸੀ ਯੂਜ਼ ਵਗੈਰਾ ਕੀਤੇ ਨੇਗੇ ਇਸ ਦਾ ਹੈਗਾ ਡੱਬਾ ਜਾਂ ਜੱਗ ਲਿਆਏ ਸੀਗੇ ਸਾਰੇ ਬਰਤਨ ਹੀ ਆਇਸ਼ਾ ਨੇ ਇੱਥੇ ਜਾਣ ਜੋੜ ਕੇ ਰੱਖ ਦਿੱਤੇ ਨੇ ਮਾਸ਼ਾਅੱਲਾ ਤਰਤੀਬ ਵਾਈਜ਼ ਚਲੋ ਨਾ ਇਹਨਾਂ ਸਨੈਣ ਹੋਰਾਂ ਨੇ ਪਰਚੀਆਂ ਸਾਰੀਆਂ ਖਿਲਾਰਦੇ ਨਹੀਂ ਕਿਉਂਕਿ ਜ਼ਰੂਰਤ ਦੀ ਚੀਜ਼ਾਂ ਨੇਗੀਆਂ ਸਨੈਣ ਹੋਰਾਂ ਨੇ ਹਾਲੀ ਜਿਹੜੀਆਂ ਪਰਚੀਆਂ ਨੇ ਇਹਨਾਂ ਸਾਰੀਆਂ ਖਿਲਾਰ ਦੇਣੀਆਂ ਨੇਗੀਆਂ ਇਹਨਾਂ ਨੂੰ ਮੈਂ ਇਸ ਡੱਬੇ 'ਚ ਪਾ ਕੇ ਰੱਖਣਾ ਜੋ ਖਾਲੀ ਪਿਆ ਇਹਦਾ ਨੀਤੀਆਂ ਵਾਲਾ ਡੱਬਾ ਸੀਗਾ ਜ਼ਰੂਰੀ ਵਿੱਚ ਕਾਫੀ ਜੇ ਇਹਨਾਂ ਕਾਗਜ਼ਾਤ ਵਗੈਰਾ ਨੇਗੇ ਅਤੇ ਉਹ ਨਾ ਹੋਵੇ ਹੋਰਾਂ ਪਰਾਂ ਨਾ ਹੋ ਜਾਵਣ ਇਹਦੇ ਸੇਫ ਪਈਆਂ ਰਹਾਂ ਬਣ ਗਈਆਂ ਸਾਰੀਆਂ ਚੀਜ਼ਾਂ ਫਿਰ ਮੈਂ ਵਿੱਚੋਂ ਨਾ
ਰਾਤ ਨੂੰ ਪਰਚੀਆਂ ਵਗੈਰਾ ਕੱਢ ਕੇ ਕੋਈ ਦੇਖਾਂ ਗਫਲਾ ਵਗੈਰਾ ਹੋਇਆ ਔਰ ਆਪਣਾ ਪੈਸਿਆਂ ਦੀ ਸੋਚ ਕੱਟ ਲਵਾਂ ਗੱਲ ਕਰਕੇ ਕਿਉਂਕਿ ਉਹਨਾਂ ਦੀ ਪਰਚੀਆਂ ਨੇਗੀ ਸਾਰੀਆਂ ਮੰਡੀ ਵਾਲਿਆਂ ਦੀ ਵਿੱਚ ਕੋਈ ਹੋਰ ਨੇਗੇ ਜੇ ਅੱਬੂ ਜਾਣ ਦੀ ਜ਼ਰੂਰਤ ਦੀਆਂ ਨੇ ਬਾਕੀ ਮੈਨੂੰ ਇਹ ਪਰਚੀ ਮਿਲੀ ਹੈ ਕਿ 20 ਤਰੀਕ 5ਵਾਂ ਮਹੀਨਾ 2022 ਦੀ ਅਤੇ ਇਹ 7ਵੇਂ ਮਹੀਨੇ ਦੀ ਪਹਿਲੀ ਤਰੀਕ ਦੀ ਹੈਗੀ ਇਹਦੇ 2,99,000 ਰੁਪਇਆ ਸੀਗਾ ਅਤੇ ਇਹਦੇ 2,16,000 ਪੰਜਵੇਂ ਮਹੀਨੇ 5ਵੇਂ ਅਤੇ 7ਵੇਂ ਮਹੀਨੇ ਕਿਤਨਾ ਫਰਕ ਹੈ ਫਿਰ 20 ਤਰੀਕ ਵੀ ਸਮਝ ਲਓ ਕਿ ਡੇਢ ਮਹੀਨੇ ਨਾਲ ਵੀ ਥੋੜ੍ਹੇ ਟਾਈਮ ਦੇ ਵਿੱਚ 1,00,000 ਰੁਪਏ ਦਾ ਘਾਟਾ ਪਿਆ ਇਸ ਤਰ੍ਹਾਂ ਅਚਾਨਕ ਜਿਹੜਾ ਨਾਬੂ ਜਾਨ ਕਰਜ਼ਿਆਂ ਥੱਲੇ ਆਇਆ ਹੈਗਾ ਇਹ ਹੁਣ ਕਿਸ ਤਰ੍ਹਾਂ ਆਇਆ ਇਹ ਹੁਣ ਮੈਂ ਜਿਹੜਾ ਆਹ 2 ਮਹੀਨੇ ਨੇਗੇ ਇਹਨਾਂ ਦੇ ਵਿੱਚ ਦੀਆਂ ਜਿਹੜੀਆਂ ਪਰਚੀਆਂ ਨੇਗੀਆਂ ਇਹਨਾਂ 'ਚੋਂ ਲੱਭਾਂਗਾ ਲੱਭ ਕੇ ਉਹਨਾਂ 'ਚ ਦੇਖਾਂਗਾ ਅਗਰ ਕੋਈ ਜਮ੍ਹਾਂ ਜ਼ਰਬ ਦੇ ਵਿੱਚ ਇਹਨਾਂ ਕੋਈ ਗਲਤੀ ਹੋਈ ਹੈ ਜਾਂ ਵਾਕਈ ਅੱਬੂ ਜਾਨ ਮੈਂ ਪੈਸੇ ਜਿਹੜੇ ਇਹਨਾਂ ਕੱਟੇ ਨੇਗੇ ਇਸ ਚੀਜ਼ ਦੀ ਮੈਨੂੰ ਨਹੀਂ ਸਮਝ ਲੱਗਦੀ ਯਕੀਨ ਕਰ ਜੋ ਮੈਂ ਪਹਿਲਾਂ ਲਈ ਸਾਰੀਆਂ ਪਰਚੀਆਂ ਜਿਹੜੀਆਂ ਉਹਨਾਂ ਨੇ ਹਿਸਾਬ ਕਿਤਾਬ ਕੀਤਾ ਸੀਗਾ ਅਤੇ ਇਹ ਕੁਛ ਪਈਆਂ ਨੇਗੀਆਂ ਪੁਰਾਣੀਆਂ 2022 ਦੀਆਂ ਪਰਚੀਆਂ ਕਿਉਂਕਿ ਅੱਬੂ ਜਾਨ ਦਾ ਤਕਰੀਬਨ 3-4 ਸਾਲ ਦਾ ਖਾਤਾ ਇਕੱਠਾ ਸੀਗਾ ਜਿਹੜਾ ਤਕਰੀਬਨ 7,00,000 ਦੇ ਕਰੀਬ ਜਾ ਕੇ ਪਹੁੰਚਿਆ ਹੈਗਾ ਬਾਕੀ ਇਹ ਬੜੇ ਲੰਮੇ ਚੌੜੇ ਖਾਤੇ ਨੇ ਇਹਨਾਂ ਨੂੰ ਡੱਬੇ ਦੇ ਬੰਦ ਕਰਕੇ ਨਾ ਸਕੂਨ ਅੰਦਰ ਰੱਖਿਆ ਨੇ ਆ ਕੇ ਬਾਅਦ 'ਚ ਇਹਨਾਂ ਦੇ ਹਿਸਾਬ ਕਿਤਾਬ ਕਰਨੇ ਆ ਰਾਤ ਨੂੰ ਇਨਸ਼ਾਅੱਲਾ ਇੱਥੇ ਰੱਖ ਦਈਏ ਫਿਰ ਰਾਤ ਨੂੰ ਚੱਕ ਲਵਾਂਗਾ ਅਤੇ ਰਾਤ ਨੂੰ ਜਿਹੜਾ ਕੋਈ ਦੇਖਾਂਗਾ ਵਿੱਚੋਂ ਜਮ੍ਹਾਂ ਜ਼ਰਬ ਦਾ ਵੀ ਰੌਲਾ ਹੋ ਸਕਦਾ ਯਾਰ ਸਮਝ ਨਹੀਂ ਮੈਨੂੰ ਲੱਗਦੀ ਕਿ ਇਤਨੀ ਜ਼ਿਆਦਾ ਮੈਨੂੰ ਜ਼ਿਆਦਾ ਪਰੇਸ਼ਾਨੀ ਇਹਨਾਂ ਪੈਸਿਆਂ ਦੀ ਬਣੀ ਰਹਿੰਦੀ ਕਿ ਬਿਲਾ ਵਜ੍ਹਾ ਤਾਂ ਨਹੀਂ ਸਾਨੂੰ ਪੈ ਰਹੇ ਨੇਗੇ ਫਾਈਨਲੀ ਜੀ ਅੰਮੀ ਅੱਬੂ ਵੀ ਆ ਗਏ ਨੇਗੇ ਅੱਬੂ ਜਾਨ ਤਾਂ ਆਉਂਦੇ ਹੁਣ ਜਿਹੜੇ ਦੁਕਾਨ ਦੇ ਕੰਮ ਨੂੰ ਲੱਗ ਗਏ ਨੇ ਕਿ ਉਹਨਾਂ ਰੋਟੀ ਵੀ ਪਈ ਹੈਗੀ ਅਤੇ ਅੰਮੀ ਜਾਨ ਜੀ ਆਉਂਦੇ ਰੋਟੀ ਖਾਵਣ ਲੱਗ ਗਏ ਅਤੇ ਅੰਮੀ ਜਾਨ ਨੇ ਨਾ ਹਾਂਜੀ ਅੰਮੀ ਜਾਨ ਨੇ ਨਾ ਇਹ ਅੱਜ ਨਵਾਂ ਸੂਟ ਸਵਾਇਆ ਹੈਗਾ ਅੱਜ ਵੇਖ ਲਓ ਸਿਲਾਈ ਕਰਾ ਲਏ ਕੱਲ੍ਹ ਇਹਦੇ ਨਾਲ ਲੈਸ ਵਗੈਰਾ ਲਾਉਣ ਗਿਆ ਸੀ ਅੱਜ ਦੇਖ ਲਓ ਸਿਲਾਈ ਕਰਾ ਕੇ ਪਾ ਹੀ ਲਿਆ ਹੈਗਾ ਅਤੇ ਬਾਕੀ ਹੁਣ ਅੱਬੂ ਜਾਨ ਨੂੰ ਪਹਿਲਾਂ ਫੱਟਾ ਬਾਹਰ ਕਢਾਉਣਾ ਹੈ ਚਲੋ ਬਜਾਨ ਕੱਢੀਏ ਬਾਕੀ ਵੱਡਾ ਫੱਟਾ ਬਾਹਰ ਕੱਢ ਲਿਆ ਛੋਟਾ ਫੱਟਾ ਕੱਢਣ ਨਹੀਂ ਲੱਗਿਆਂਗੇ ਕਿਉਂਕਿ ਨਾ ਛੋਟਾ ਜਿਹਾ ਫੱਟਾ ਹੈਗਾ ਉਹਦੇ 'ਤੇ ਕੋਈ ਚੀਜ਼ ਰੱਖਣ ਵਾਸਤੇ ਤਾਂ ਨਹੀਂ ਆ ਇਹ ਚੀਜ਼ਾਂ ਸਾਰੀਆਂ ਇਹਦੇ 'ਤੇ ਨਾ ਮੈਨੇਜ ਅੱਬੂ ਜਾਨ ਕਰਨ ਲੱਗੇ ਅਤੇ ਆਲੂ ਜਿਹੜੇ ਨੇ ਅੱਬੂ ਜਾਨ ਕਹਿ ਰਹੇ ਨੇ ਹੁਣ ਫਿਰ ਨਾ ਉਧਰੋਂ ਅਸਾਂ ਤੂੰ ਚੱਕ ਲਿਆ ਜਿਹੜੇ ਪਲਟੇ ਨੇ ਨਾ ਉਹਨਾਂ ਨੇ ਤਕਰੀਬਨ ਅੱਧਾ ਕਰੋੜ ਆਲੂਆਂ ਦੇ ਲੈ ਆਉਂਦੇ ਹਾਂ ਬਾਹਰ ਲਾਉਂਦੇ ਹਾਂ ਕਿ ਡੇਰੀ ਉਹਨਾਂ ਦੀ ਪਿਆਰੇ ਲੱਗਣਗੇ ਬਾਕੀ ਇਹਨਾਂ ਹੁਣ ਸਾਰਿਆਂ ਦੇ ਵਿੱਚੋਂ ਨਾ 1 ਕਰੋੜੇ ਦੇ ਵਿੱਚ ਬਾਲ ਲੈ ਤਕਰੀਬਨ ਅੱਧਾ 1 ਕਰੋੜਾ ਨਾ ਅਤੇ ਇਹਨਾਂ ਸਾਰਿਆਂ 'ਚੋਂ ਨਾ ਹੁਣ ਤਕਰੀਬਨ ਅੱਧਾ 1 ਕਰੋੜਾ ਜਿਹਾ ਭਰ ਚੱਲਣੇ ਆ ਕਰੋੜੇ ਦੇ ਵਿੱਚ ਜਿਹੜੇ ਖਾਲੀ ਕੇ ਕੀਤੇ ਨੇ ਅਤੇ ਬਾਕੀ ਇੱਥੇ ਪੈ ਰਹਿਣਗੇ ਇੱਥੋਂ ਜਦੋਂ ਜ਼ਰੂਰਤ ਹੋਈ ਨਾ ਆਲੂ ਚੱਕ ਲਿਆ ਕਰਾਂਗੇ ਇਸ ਸਾਈਡ ਤੋਂ ਮਿਕਸ ਪਏ ਨੇ ਇੱਥੋਂ ਚੱਕ ਲੈਣਾ ਆ ਗਿਆ ਕਿਉਂਕਿ ਪਿੱਛੇ ਥੋੜ੍ਹੇ ਮੋਟੇ ਮੋਟੇ ਮੈਂ ਰੱਖਣ ਮੈਂ ਕਿ ਇਹ ਜਦੋਂ ਮਿਕਸ ਵਾਲੇ ਖਤਮ ਹੋ ਕੇ ਨਾ ਉਦੋਂ ਫਿਰ ਮੋਟੇ ਮੋਟੇ ਜਿਹੜੇ ਉਹ ਵੇਚੇ ਕਰਾਂਗੇ ਕਿਉਂਕਿ ਪਹਿਲੇ ਬਰੀਕ ਬਰੀਕ ਜਿਹੇ ਵਿਕ ਜਾਵਣਗੇ ਬਾਕੀ ਇੰਨੇ ਕੱਲ੍ਹ ਉਹਨਾਂ ਬੜੇ ਨੇਗੇ ਬਾਹਰ ਲਾਉਣ ਵਾਸਤੇ ਲੈ ਚੱਲੇ ਆਗੇ ਵੈਸੇ ਤਾਂ ਕਰਨਾ ਤਾਂ ਇਸ ਤਰ੍ਹਾਂ ਚਾਹੀਦਾ ਤਕਰੀਬਨ 2 ਤਰੋੜੇ ਪਲਟੇ ਹੁੰਦੇ ਨੇ ਫੱਟੇ ਵੱਡੇ ਅਤੇ ਲੇਕਿਨ ਉਹ ਬਾਹਰ ਨਿਜ਼ਾਮ ਬਣਿਆ ਹੋਵੇ ਸੈਟਅਪ ਅੱਛਾ ਬਣਿਆ ਹੋਵੇ ਬੰਦਾ ਉੱਥੇ ਪਲਟ ਦਿੰਦਾ ਰਾਤ ਨੂੰ ਸਾਡਾ ਤੂੰ ਨਾ ਜਿਵੇਂ ਕਨਾਤਾਂ ਵਗੈਰਾ ਹੁੰਦੀਆਂ ਨੇਗੀਆਂ ਕੱਪੜੇ ਦੀ ਬਣੀ ਹੋਈ ਰਾਤ ਨੂੰ ਵਲੇਟ ਦੇ ਸਮਾਨ ਬਾਹਰ ਹੀ ਪਿਆ ਰਹੇ ਜਿਵੇਂ ਅਸੀਂ ਉੱਥੇ ਛੱਡ ਕੇ ਆਉਂਦੇ ਸੀ ਇੱਕ ਬੰਦਾ ਦੁਕਾਨ ਦੇ ਵਿੱਚ ਸੋ ਜਾਵੇ ਉਹ ਸਕੂਨ ਨਾਲ ਗਰਮੀਆਂ ਨੂੰ ਸਮਾਂ ਸਕੂਨ ਹੋਵੇਗਾ ਜਦੋਂ ਅੱਗੇ ਫਰਸ਼ ਵਗੈਰਾ ਬਣ ਗਿਆ ਉੱਤੇ ਸ਼ੇਡ ਲੱਗੇ ਹੋਇਆ ਉਦੋਂ ਇਸ ਤਰ੍ਹਾਂ ਨਿਜ਼ਾਮ ਬਣਾਵਾਂਗੇ ਇੱਕ ਵਾਰੀ ਜਿਵੇਂ ਨਾ ਥੋੜ੍ਹਾ ਬਹੁਤ ਆਪਾਂ ਸਮਾਨ ਲਾਉਂਦੇ ਹਾਂ ਕਿ ਜਿਹੜਾ ਰਾਤ ਨੂੰ ਰੱਖ ਲਈਏ ਲੇਕਿਨ ਜਦੋਂ ਫਿਰ ਉੱਥੇ ਪੱਕਾ ਨਿਜ਼ਾਮ ਬਣ ਜਾਣਾ ਫਿਰ ਅਸੀਂ ਸਬਜ਼ੀ ਜਿਵੇਂ ਵੀ ਹੋਈ ਨਾ ਇਨਸ਼ਾਅੱਲਾ ਤਾਲਾ ਇਕੱਠੀ ਲੈ ਆਉਂਦੀ ਕਰਾਂਗੇ ਜ਼ਿਆਦਾ ਫਿਰ ਭਾਵੇਂ ਬਾਹਰ ਹੀ ਪਈ ਰਹੀ ਟੈਨਸ਼ਨ ਨਹੀਂ ਹੋਈ ਕਰਨੀ ਕਿਉਂਕਿ ਸਾਡਾ ਤੁਹਾਨੂੰ ਕੱਪੜੇ ਨੇ ਕਵਰ ਕਰਤਾ ਉੱਥੇ ਦੁਕਾਨ ਦੇ ਵਿੱਚ ਇੱਕ ਜਣਾ ਸੌ ਕੇ ਕਰਾਂਗੇ ਠੀਕ ਨੇ ਨਾ ਅੱਬੂ ਜੀ ਨੇ ਮਿਕਸ ਹੀ ਕਰਕੇ ਰੱਖੇ ਨੇ ਸਾਰੇ ਹਾਂ ਕਿਸੇ ਕਿਸੇ ਤਰੋੜੇ ਜ਼ਿਆਦਾ ਬਰੀਕ ਸੀਗੇ ਇੰਨੇ ਕੁ ਹੋਰ ਲੈ ਆਵਾਂ ਚਲੋ ਠੀਕ ਹੈ ਮੈਂ ਕਿਹਾ ਅਸੀਂ ਅੱਧਾ ਤਰੋੜਾ ਕਿਹਾ ਸੀ ਅੱਧਾ ਹੀ ਬਣਿਆ ਹੈਗਾ ਓਕੇ ਅੱਛਾ ਨਹੀਂ ਮੱਗੇ ਕਹਿੰਦੇ ਚੱਕ ਕੇ ਅੰਦਰ ਦਿੱਤੇ ਨੇ ਚਲੋ ਠੀਕ ਹੋ ਗਿਆ ਮੈਨੂੰ ਦੁੱਖ ਲੱਗਿਆ ਖੁਦ ਇਕੱਲੇ ਨੇ ਕਿਉਂ ਟੱਕੇ ਤੈਨੂੰ ਆਖਿਆ ਸੀ ਕਿ ਆਰਾਮ ਨਾਲ ਕਰ ਲੈ 3-4 ਗਲਟੀ ਬਾਕੀ ਮੈਂ ਤੈਨੂੰ ਕਰਵਾ ਦਿਆਂ ਚਲੋ ਕੋਈ ਨਹੀਂ ਮਸਲਾ ਹੁਣ ਲਓ ਜੀ ਹੋਰ ਵੀ ਤਰੋੜਾ ਜਿਹਨਾਂ ਨੇ ਲੈ ਆ ਗਿਆ ਤੱਕ ਕਰਕੇ ਮਾਸ਼ਾਅੱਲਾ ਅੱਬੂ ਜਾਨ ਨੇ ਚਿਪਸ ਬਣਾਈ ਹੋਵੇ ਨਾ ਹਾਏ ਹਾਏ ਮਜ਼ਾ ਹੀ ਆ ਜਾਏਗਾ ਹਾਂ ਬੜੇ VIP ਨੇ ਨਵੇਂ ਨੇਗੇ ਹਾਂ ਨਵਾਂ ਆਲੂ ਹੈਗਾ ਇਹ ਹੁਣ ਆਪਾਂ ਨੂੰ ਹੁਣ 30 ਰੁਪਏ ਪਿਆ ਅਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਇਹ 150 ਰੁਪਏ ਕਿਲੋ ਮਿਲਣਾ 150 ਰੁਪਏ ਕਿਲੋ ਆਲੂ ਹੁੰਦਾ ਇਹਦਾ
ਵਲੌਗ ਜਿਹੜਾ ਇੰਨਾ ਕਿ ਮੈਂ ਅਪਲੋਡ ਕਰਨ ਲੱਗਿਆ ਹਾਂਗਾ ਕਿਉਂਕਿ ਰਾਤ ਹੋਣ ਵਾਲੀ ਹੈਗੀ ਰਾਤ ਪਹਿਲੇ ਪਹਿਲੇ ਅਪਲੋਡ ਕਰਨ ਤੋਂ ਬਾਅਦ ਸਿਗਨਲ ਨਹੀਂ ਆਉਂਦੇ ਨੇਗੇ ਅਤੇ ਉਧਰੋਂ ਵਲੌਗ ਜਿਹੜਾ ਅਸੀਂ ਮੈਨੇਜ ਕਰੋ ਭਾਵੇਂ ਕਾਣਾ ਅੱਖਾਂ ਤੂੰ ਭਾਵੇਂ ਲੁੱਲਾ ਭਾਵੇਂ ਮੁੰਡਾ ਭਾਵੇਂ ਡੀਂਗਾ ਭਾਵੇਂ ਚਿੱਬਾ ਭਾਵੇਂ ਲੱਤਾਂ ਤੂੰ ਲੰਘੜਾ ਵੀ ਉਹ ਜੇ ਵਲੌਗ ਤੁਸੀਂ ਇਹਨੂੰ ਨਾ ਮੈਨੇਜ ਕਰੋ ਇਨਸ਼ਾਅੱਲਾ ਤਾਲਾ ਸੁਬਹ ਮੈਂ ਅੱਛੇ ਤੋਂ ਅੱਛਾ ਵਲੌਗ ਬਣਾਵਾਂਗਾ ਇਹਲਾ ਜੇ ਆਪਣਾ ਵਲੌਗ ਇੱਥੇ ਖਤਮ ਕਰਨਾ ਤੁਹਾਨੂੰ ਅੱਛਾ ਲੱਗਿਆ ਲਾਜ਼ਮੀ ਆਪਣੇ ਚੈਨਲ ਸਬਸਕ੍ਰਾਈਬ ਕਰਕੇ ਜਾਣਾ ਵੀਡੀਓ ਲਾਈਕ ਕਰ ਲੈਣਾ ਦੋਸਤਾਂ ਰਿਸ਼ਤੇਦਾਰਾਂ ਸ਼ੇਅਰ ਕਰ ਲੈਣਾ ਓਕੇ ਥੈਂਕਸ ਫੋਰ ਵਾਚਿੰਗ ਅੱਲਾ ਹਾਫਿਜ਼।